प्यारे दर्शकों, ये गोंग है। यह सदीक लाहौर गुजरात दे ने बाई सुखप्रीत आर्टिस्ट दे लई तोहफे वजो बनाई सी। यह जदों पुरानियां जंगा हुंदियां सी उस वक्त हाथियां दे गलों का शिंगार हुंदा सी, अते हाथियां दे गलों ते बन्नियां जांदियां सन। चाहे वह पोरस की लड़ाई दे विच हाथी होण, चाहे उस तो बाद दियां लड़ाइयां दे विच बादशाह ने जिन्हें भी हाथी वरते ने, यह हाथियां दा गहना हुंदा सी। ते आओ अज मैं तुहानू एक अजिहे आर्टिस्ट दे नाल मिला रहा जिहड़ा पंजाब दे तसव्वुर नू रंगां दे राहीं बुणदा है, अते उस दा एक अपना अजब तरह दा शुदा है। पंजाब नू लैके एक अजब तरह दा इश्क है। वह दुनिया नू गाउंदा है। जिस तरह गुरु नानक साहब पातशाह ने उदासियां कीतियां सी, उसे उदासियां दी प्रेरणा शायद सुखप्रीत आर्टिस्ट दे ज़हनियत दे विच साखियां दे मार्फत आई है। सुखप्रीत आर्टिस्ट लुधियाने दे विच रहिंदे ने इस घर दे विच, अते ओह किस तरह रंगां नू उकेरदे ने, किस तरह उन्हां दी जिंदगी है। मैनूं लगदा है कि इस जिंदगी दे रूबरू होना बहुत जरूरी है। जदों इस दौर दे विच भज नठ दी जिंदगी है, रफ्तार दी जिंदगी है, रफ्तार दे अंदर हर कोई 9 to 5 शिफ्टां करदा होया एक ठहराव महसूस करना चाहुंदा है, अते उस ठहराव नू अज आपां बाई सुखप्रीत आर्टिस्ट दी जिंदगी दे मार्फत महसूस करांगे। ध्यान म्यूट वेख रहे हो तुसी, मैं तुहाडे नाल तुहाडा अपना दोस्त हरप्रीत सिंह कालों। ओ हरप्रीत सिंह और भाई जी, की हाल? सत श्री अकाल। ठीक है जी, बड़ी खुशी हुई तुहानू। भाई सुखप्रीत आर्टिस्ट बारे मैं तुहानू दस्या सी, एक बार फिर वह जाके दिखा रहे ने। इहदा साज़ आवाज़ ये इस घर का शिंगार है। तुसी भाई दी गड्डी भी वेखी है, अते इन्हां दे घर का शिंगार भी वेख्या, अते इसे तरह के शिंगार दे नाल तुहानू इन्हां दी कला दे रूबरू अज करवावांगे। बहुत प्यारी कला है। मैनूं लगता कि सुखप्रीत आर्टिस्ट ने कुछ ज़्यादा इंटरव्यू नहीं दित्तियां, तो इस करके जी नहीं करता, पर एक प्यार है जो खिंच लिया है। मैनूं लगता कि इस कलाकार दे नाल मिलना तुहाडा सारिआं दा बहुत जरूरी है। चलिए फिर। हाँ जी, वेलकम। यह सुखप्रीत आर्टिस्ट दा कमरा है, अते इस दे अंदर इन्हां दियां तराशियां होईयां चित्रकारियां ने। इन्हां चित्रकारियां दे विच पंजाब दा इतिहास है, पंजाब दी मुहब्बत भी नज़र आएगी, अते इस दे रूबरू होना साडा सारिआं दा बहुत जरूरी है। होर भी बहुत सारी पेंटिंग्स दिखावांगे, सुखप्रीत आर्टिस्ट दे परिवार नाल भी मिलावांगे, क्योंकि इन्हां दे परिवार दी भी हिस्सेदारी उन्नी ही है जिन्नी सुखप्रीत होना दी है। चित्रकारी दे बारे ते गल करांगे, नालों नाल आपां गल करांगे कि इस चित्रकारी दे मगर किस तरह की वह सिरजना सी जो सुखप्रीत दे मन दे अंदर है। सुखप्रीत, सब तो पहला तो आप समझना चाहते हाँ कि चित्रकारी दे विच तुसीं किस तरह आए, इहदा ख्याल किस तरह आया, इहदी पहली चित्रकारी कोई याद है भी की बनाई सी? इस तरह जी, स्कूल टाइम च ड्राइंग दे पीरियड च आपां थोड़े शेर हो जांदे सी, ते मैथ ते साइंस दे पीरियड च आपां लुक जांदे सी पिछे जा के। ओके, ਉਹ ਡਰਾਇੰਗ ਚੰਗੀ ਸੀ। ਸੋ ਇਹ ਸਾਰੇ ਪੰਜਾਬੀਆਂ ਦਾ ਸਿੰਡਰੋਮ ਹੈ ਜ਼ਿਆਦਾ। ਤੇ ਸਕੂਲੇ ਮੁਕਾਬਲਾ ਹੋਇਆ, ਜਲਿਆਂਵਾਲੇ ਬਾਗ ਦੀ ਤਸਵੀਰ ਬਣਾਓ, ਮੈਂ ਉਸ ਸ਼ਹਿਰ 'ਚੋਂ ਨਾਮ ਜਿੱਤ ਲਿਆ ਸੀ। ਸਕੂਲ ਦੇ ਟੀਚਰ ਬੜੇ ਖੁਸ਼ ਹੋਏ, ਫਰੇਮ ਕਰਾ ਕੇ ਉਹਨਾਂ ਨੇ ਸਕੂਲ 'ਚ ਲਾ ਤੀ, ਮਾਲਵਾ ਖਾਲਸਾ ਹਾਈ ਸਕੂਲ ਲੁਧਿਆਣੇ। ਉਹ ਫਿਰ ਲੱਗਿਆ ਵੀ ਯਾਰ ਵਧੀਆ ਕੰਮ। ਫਿਰ ਜਦੋਂ ਮੁੰਡਿਆਂ ਨੇ ਫਿਲਮਾਂ ਦੇਖਣ ਜਾਣੀ ਹੈ ਨਾ ਸਿਨੇਮੇ 'ਚ, ਅਤੇ ਉਹਨਾਂ ਨੇ ਫਿਲਮ ਦੇਖਣੀ, ਮੈਂ ਬਾਹਰ ਜਿਹੜੇ ਪੋਸਟਰ ਨਹੀਂ ਬਣਾਉਂਦੇ ਹੁੰਦੇ ਕੰਧਾਂ 'ਤੇ, ਮੈਂ 3-3 ਘੰਟੇ ਉਹਨਾਂ ਨੂੰ ਦੇਖੀ ਜਾਣਾ ਵੀ ਪੋਸਟਰ ਅਮਿਤਾਭ ਬੱਚਨ ਬਣਾਉਂਦਾ, ਸ਼ਸ਼ੀ ਕਪੂਰ, ਗੱਬਰ, ਕੰਧਾਂ 'ਤੇ ਕਿਵੇਂ ਉਹਨੂੰ ਰੰਗ ਰੁੰਗ ਮਾਰ ਕੇ ਸੈੱਟ ਕਰਦੇ। ਜੇ ਕੋਈ ਕੰਧ 'ਤੇ ਪੇਂਟਰ ਕੋਈ ਚੀਜ਼ ਬਣਾ ਰਿਹਾ ਮੰਨ ਲਓ ਜੀ ਮਸ਼ਹੂਰੀ ਵਾਸਤੇ, ਮੈਂ ਉੱਥੇ ਖੜ ਜਾਣਾ। ਓਕੇ, ਸੋ ਮੈਨੂੰ ਉਹਦੇ 'ਚ ਵੱਧ ਆਨੰਦ ਆਉਂਦਾ ਸੀ, ਮੈਂ ਫਿਲਮ ਦੇਖਣ ਨਹੀਂ ਸੀ ਜਾਂਦਾ, ਪੋਸਟਰ ਸੈਟਿੰਗ ਦੇਖਣ ਜਾਂਦਾ ਸੀ। ਅਤੇ 15 ਸਾਲ ਦੀ ਉਮਰ 'ਚ ਪਹਿਲੀ ਪੇਂਟਿੰਗ ਵੇਚ ਲਈ ਸੀ, 13 ਰੁਪਏ ਦੀ। ਓਕੇ, ਉਹ ਤੋਂ ਬਾਅਦ ਕੰਟੀਨਿਊ ਹੋਇਆ, ਇੱਕੋ ਹੀ ਕੰਮ ਕੀਤਾ, ਸੈਲਫ ਇੰਪਲੋਇਡ ਆ, ਸੈਲਫ ਟੋਟ ਆ, ਕਿਸੇ ਕਾਲਜ ਕਲੋਜ ਤੋਂ ਨਹੀਂ ਸਿੱਖਿਆ। ਸੋ ਸੀਗਾ ਤਾਂ ਥੋੜ੍ਹਾ ਜਿਹਾ ਰਿਸਕ ਵਾਲਾ ਕੰਮ, ਕਹਿੰਦੇ ਸੀ ਵੀ ਪੇਂਟਰਾਂ ਦਾ ਕੰਮ ਚੱਲਦੇ ਨਹੀਂ ਹੁੰਦੇ, ਜੀ ਰੁਲ ਜਾਂਦਾ ਬੰਦਾ, ਐਂ ਹੋ ਜਾਂਦਾ, ਰੰਗਾਂ ਦੀ ਦੁਨੀਆ ਡਰਨਾ ਕਾਹਦਾ ਸੀ। ਸੋ ਰੰਗਾਂ ਦੀ ਦੁਨੀਆ 'ਚ ਰੰਗ ਮਿਕਸ ਕਰਦੇ ਕਰਦੇ ਇੱਕ ਥੋੜ੍ਹਾ ਜਿਹਾ ਇਹ ਵੀ ਹੈ ਕਿ ਇੱਕ ਸਾਡੀ ਸਟੀਰੀਓਟਾਈਪਡ ਇੱਕ ਸਟਰਕਚਰ ਬਣੀ ਹੁੰਦੀ ਹੈ ਕਿ ਜਿਵੇਂ ਮੰਨ ਲਓ ਕਿ ਕਿਸੇ ਐਕਟਰ ਨੂੰ ਜਾਂ ਥੀਏਟਰ ਆਰਟਿਸਟ ਨੂੰ ਵੀ ਕੋਈ ਜਦੋਂ ਕੋਈ ਉਹਦਾ ਰਿਸ਼ਤਾ ਹੋਣਾ ਹੁੰਦਾ ਤਾਂ ਉਹ ਕਹਿੰਦੇ ਪੁੱਤ ਕੀ ਕਰਦਾ, ਉਹ ਕਹਿੰਦਾ ਮੈਂ ਆਰਟਿਸਟ ਹਾਂ, ਕਹਿੰਦੇ ਉਹ ਤਾਂ ਠੀਕ ਹੈ ਪਰ ਕਰਦਾ ਕੀ ਹੈ? ਚਿੱਤਰਕਾਰਾਂ ਨਾਲ ਵੀ ਉਸੇ ਤਰ੍ਹਾਂ। ਦੇਖੋ, ਟੂ ਸੈਲ ਇਜ਼ ਆਲਸੋ ਐਨ ਆਰਟ। ਚੀਜ਼ ਤਿਆਰ ਕਰ ਲੈਣੀ ਵੱਖਰੀ ਚੀਜ਼ ਆ, ਬਿਲਕੁਲ ਲੋਕਾਂ ਤੱਕ ਪਹੁੰਚਾਉਣੀ, ਦੁਨੀਆਂ 'ਚ ਰੌਲਾ ਪਾਉਣਾ ਵੀ ਮੈਂ ਕੀ ਬਣਾਇਆ, ਫਿਰ ਉਹਨੂੰ ਸਹੀ ਜਗ੍ਹਾ 'ਤੇ ਜਾ ਕੇ ਸਹੀ ਗਾਹਕ ਦੇ ਰੱਖ ਕੇ ਵੇਚ ਦੇਣਾ।
ਬਿਲਕੁਲ ਤਾਂ ਕਿ ਨਵੇਂ ਰੰਗ ਨਵੇਂ ਕੈਨਵਸ ਖਰੀਦੇ ਜਾ ਸਕਣ ਘਰ ਦਾ ਰਾਸ਼ਨ ਵੀ ਆ ਸਕੇ ਜੀ ਹੋਰ ਗੱਡੀਆਂ ਗੁੱਡੀਆਂ ਪੈਟਰੋਲ ਮੋਟਰਸਾਈਕਲ ਸਕੂਟਰ ਵੀ ਚੱਲਦੇ ਰਹਿਣ ਬਿੱਲ ਬੁੱਲ ਦਿੱਤੇ ਜਾਣ ਸਾਰਾ ਬੈਲੈਂਸ ਆ ਨਾ ਇਹ ਜੇ ਉਹ ਕਲਾਕਾਰ ਬਣਾ ਸਕਦਾ ਤਾਂ ਕੰਟੀਨਿਊਟੀ ਆ ਨਹੀਂ ਤਾਂ ਫਿਰ ਆਪਾਂ ਕਹੀਏ ਕੋਈ ਪੁੱਛਦਾ ਨਹੀਂ ਕਦਰ ਨਹੀਂ ਇਹ ਨਹੀਂ ਗੱਲ ਹੈ ਸਾਨੂੰ ਇਹਦੇ ਵਿੱਚ ਨਾ ਟਰੈਵਲ ਬਹੁਤ ਕਰਨਾ ਪੈਂਦਾ ਜਿੰਨਾ ਵੱਧ ਟਰੈਵਲ ਉਨਾ ਆਰਟ ਵੱਡਾ ਸਕਸੈਸਫੁੱਲ ਆ ਮੇਰੀ ਇਹ ਸੋਚ ਆ ਬਾਕੀ ਹੋਰ ਜਾਣਾ ਟਰੈਵਲ ਤਾਂ ਤੁਸੀਂ ਮੈਨੂੰ ਲੱਗਦਾ ਇੰਨਾ ਕੀਤਾ ਕਿ ਇੱਕ ਪੂਰੀ ਕਿਤਾਬ ਵੀਜ਼ਾ ਕੇ ਰੱਬ ਲਿਖ ਦਿੱਤੀ ਮੈਂ ਲਿਖੀ ਸੀ 2005 'ਚ ਉਦੋਂ ਮੇਰੇ 16 ਕੰਟਰੀ ਹੋਏ ਸੀ ਹੁਣ 32 ਹੋ ਗਏ ਬੱਤੀਆਂ 'ਚ ਕਈ ਕੰਟਰੀ ਡਬਲ ਡਬਲ ਤਿੰਨ ਤਿੰਨ ਵਾਰ ਵੀ ਕੀਤੇ ਹੋਏ ਜੀ ਘੁੰਮਣ ਦਾ ਸ਼ੌਕ ਵਰਲਡ ਟੂਰ ਚੱਲ ਰਿਹਾ ਵਿੱਚੋਂ ਬ੍ਰੇਕ ਆ ਗਈ ਕਰੋਨਾ ਆ ਗਿਆ ਹਨਾ ਉਹ ਚੱਲੀ ਜਾਣਾ ਕੋਈ ਨਹੀਂ ਮਾਸਕ ਲਾ ਕੇ ਦੇਖ ਲਾਂਗੇ ਦੁਨੀਆ ਕਿਉਂਕਿ ਅਸੀਂ ਆਪਣੇ ਦਰਸ਼ਕਾਂ ਨੂੰ ਸਮਝਾ ਦਈਏ ਕਿ ਸੁਪ੍ਰੀਤ ਆਰਟਿਸਟ ਦੇ 12 ਮਹੀਨੇ ਪੂਰੇ ਫਿਕਸ ਹੁੰਦੇ ਨੇ ਜਿਹਦੇ ਵਿੱਚ ਇੱਕ ਦੋ ਮਹੀਨੇ ਮਨਾਲੀ ਜਾਂਦੇ ਨੇ ਗੋਆ ਜਾਂਦੇ ਨੇ ਇਹ ਨਹੀਂ ਹੈ ਕਿ ਘੁੰਮਣ ਜਾਂਦੇ ਆ ਘੁੰਮਣ ਵੀ ਜਾਂਦੇ ਨੇ ਜ਼ਿੰਦਗੀ ਦਾ ਆਨੰਦ ਮਾਣਦੇ ਨੇ ਨਾਲੋਂ ਨਾਲ ਇਹ ਪੂਰਾ ਇੱਕ ਸ਼ਡਿਊਲ ਬਣਿਆ ਹੋਇਆ ਇਹ ਘੁੰਮਣ ਦਾ ਸ਼ੌਂਕ ਕਿਸ ਤਰ੍ਹਾਂ ਆ ਵੀ ਇਹਦੇ ਪਿੱਛੇ ਕੀ ਹੈ ਇਹ ਇੱਦਾਂ ਹੋਇਆ ਸੀ ਵਰਕਿੰਗ ਹੋਲੀਡੇਜ਼ ਇੱਕ ਸ਼ਬਦ ਆ ਜਿਹੜਾ ਵੀਜ਼ਾ ਵੀ ਚੱਲਿਆ ਸੀ ਇੰਗਲੈਂਡ ਦਾ ਮੈਨੂੰ ਇਹ ਲਾਈਨ ਬੜੀ ਵਧੀਆ ਲੱਗੀ ਮੈਂ ਕਿਹਾ ਯਾਰ ਹੁਣ ਹੀ ਵਰਕਿੰਗ ਹੋਲੀਡੇਜ਼ ਚਾਹੀਦੀਆਂ ਨੇ ਬਿਲਕੁਲ ਤੁਸੀਂ ਧੰਨ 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 ਕਰਾ ਦਿਓ ਧੰਨ ਵੀ ਬਣ ਜੀ ਨਾਲ ਤੁਸੀਂ ਸਾਰਾ ਦਿਨ ਗੋਆ ਨਹੀਂ ਘੁੰਮ ਸਕਦੇ ਕੇਰਲਾ ਦੇ ਵਿੱਚ ਆਦੇ ਸਾਰਾ ਦਿਨ ਕਿੰਨਾ ਕੁ ਫਿਰੀ ਜਾਓਗੇ ਮਨਾਲੀ ਦੇ ਪਹਾੜ ਬੜੇ ਸੋਹਣੇ ਆ ਓਲਡ ਮਨਾਲੀ ਦੇ ਮੈਂ ਉੱਥੇ ਰਹਿਣਾ 60-60 ਦਿਨ ਬਿਲਕੁਲ ਪਰ ਮੈਂ ਨਾਲ ਆਪਣਾ ਜਿਹੜਾ ਅਮਰੀਕਾ ਕੈਨੇਡਾ ਤੋਂ ਕੰਮ ਆ ਉਹ ਲੈ ਗਿਆ ਉੱਥੇ ਟੈਂਪਰੇਰੀ ਸਟੂਡੀਓ ਸੈੱਟ ਕਰ ਲਿਆ ਦਿਨੇ 3 ਘੰਟੇ ਕੰਮ ਕਰਨ ਤੋਂ ਬਾਅਦ ਰੈਸਟੋਰੈਂਟ 'ਚ ਰੋਟੀ ਬੜੀ ਸਵਾਦ ਲੱਗਦੀ ਹੈ ਬਿਲਕੁਲ ਫਿਰ ਬੰਦੇ ਨੂੰ ਇਹ ਵੀ ਗਿਲਟੀ ਫੀਲ ਨਹੀਂ ਹੁੰਦੀ ਕਿ ਮੈਂ ਸਵੇਰ ਤੋਂ ਸ਼ਾਮ ਤੱਕ ਫਿਰੀ ਜਾ ਰਿਹਾ ਯਾਰ ਬਿਲਕੁਲ ਜਦੋਂ ਤੁਸੀਂ ਕੰਮ ਕਰਨ ਤੋਂ ਬਾਅਦ ਫਿਰਦੇ ਹੋ ਨਾ ਫਿਰ ਉਹ ਬੈਲੈਂਸ ਬਣ ਜਾਂਦਾ ਬਿਟਵੀਨ ਤੁਹਾਡਾ ਸਵੇਰ ਤੋਂ ਅਰਲੀ ਮੋਰਨਿੰਗ ਲਾਈਟ ਕਿੰਨੀ ਸੋਹਣੀ ਹੁੰਦੀ ਹੈ ਪਹਾੜਾਂ 'ਚ 3-4 ਘੰਟੇ ਲਾ ਲਏ ਫਿਰ ਕੁਛ ਅੰਗਰੇਜ਼ ਦੋਸਤਾਂ ਨਾਲ ਰਲ ਕੇ ਦੁਪਹਿਰ ਦੀ ਰੋਟੀ ਖਾ ਲਈ ਫਿਰ ਹਫ਼ਤੇ 'ਚ 2 ਟਰੈਕ ਬਣਾ ਲਏ ਪਹਾੜ ਪੂੜ ਚੜ੍ਹਨ ਦੇ ਬਿਲਕੁਲ ਉਹ ਸਾਰਾ ਤਾਣਾ ਬੜਾ ਬੈਲੈਂਸ ਹੋ ਜਾਂਦਾ ਬੱਚਿਆਂ ਦੀ ਛੁੱਟੀਆਂ ਆਪਣੀਆਂ ਹੋ ਗਈਆਂ ਬੱਚੇ ਸਕੂਲਾਂ ਦਾ ਕੰਮ ਲੈ ਕੇ ਮੇਰੇ ਕੋਲ ਆ ਗਏ ਵਾਈਫ ਆ ਗਈ ਹੈ ਨਾ ਪਿਤਾ ਜੀ ਆ ਗਏ ਉਹ ਫਿਰ ਫੈਮਿਲੀ ਦਾ ਟੂਰ ਵੀ ਹੋ ਗਿਆ ਫਿਰ ਮੇਰੇ ਦੋਸਤ ਮੈਨੂੰ ਵਿਜ਼ਿਟ ਕਰਦੇ ਨੇ ਕਿ ਸੁਖਪ੍ਰੀ ਜਦੋਂ ਤੂੰ ਉੱਥੇ ਪੇਂਟਿੰਗਾਂ ਬਣਾਏਗਾ ਯਾਰ ਅਸੀਂ ਤੇਰੇ ਕੋਲ ਆਵਾਂਗੇ ਆ ਜਿਓ ਬਈ ਬਿਲਕੁਲ ਜਦੋਂ ਕੋਈ ਖਾਸ ਦੋਸਤ ਆ ਹੀ ਗਿਆ 4 ਦਿਨ ਕੱਢ ਕੇ ਬੁਰਸ ਰੱਖਤਾ ਚਲੋ ਉਹਨਾਂ ਨੂੰ ਵੀ ਛੋਟੇ ਮੋਟੇ ਟਰੈਕ ਕਰਾਤੇ ਰੋਟੀ ਖਾਣੀ ਹੋਈ ਹੈ ਨਾਲ ਉਹ 4 ਬੰਦਿਆਂ ਉਹਨਾਂ ਨੇ ਖਾ ਲਈ ਅਤੇ ਮੇਰੀਆਂ ਪੇਂਟਿੰਗ ਬਣੀਆਂ ਨੇ ਆਉਂਦੇ ਹੋਏ ਰੋਲ ਕਰਕੇ ਘਰ ਨੂੰ ਲੈ ਆਉਣੀਆਂ ਨੇ ਜਿਹੜੀ ਕੰਟਰੀਆਂ ਦੇਣੀਆਂ ਦੇ ਦੇਣੀਆਂ ਨੇ ਮੇਰਾ ਕਹਿੰਦਾ ਮਤਲਬ ਛੁੱਟੀਆਂ ਨੂੰ ਤੁਸੀਂ ਕੰਮ ਦੇ ਨਾਲ ਜੋੜ ਸਕਦੇ ਹੋ ਹੁਣ ਤਾਂ ਲੋਕ ਵੈਸੇ ਹੀ ਘਰਾਂ 'ਚ ਕੰਮ ਕਰਨ ਲੱਗ ਗਏ ਕਰੋਨਾ 'ਚ ਸਾਰੀਆਂ ਕੰਪਨੀਆਂ ਕਹਿੰਦੀਆਂ ਬਿਲਡਿੰਗ 'ਚ ਕੈਦ ਨਾ ਹੋਵੇ ਆਪਣੇ ਆਪਣੇ ਘਰੇ ਕੰਮ ਕਰੋ ਹੈ ਨਾ ਵਰਕ ਫਰੋਮ ਹੋਮ ਅਸੀਂ ਇਹ ਕੰਮ ਜਾਣੀ ਕਿ ਕਹਿ ਲਓ 20 ਸਾਲ ਪਹਿਲਾਂ ਦੇ ਕਰਦੇ ਆ 20-30 ਸਾਲ ਪਹਿਲਾਂ ਦੇ ਤੁਹਾਡਾ ਲੋਕਡਾਊਨ ਬਹੁਤ ਪਹਿਲਾਂ ਦਾ ਸੀ ਪਰ ਇਹ ਆਨੰਦਮਈ ਲੋਕਡਾਊਨ ਸੀ ਤੁਹਾਡਾ ਸਾਡਾ ਲੋਕਡਾਊਨ ਇਦਾਂ ਦਾ ਹੁੰਦਾ ਵਾ ਜਿਹਦੀ ਚਾਬੀ ਚੋਰ ਚਾਬੀ ਵੀ ਸਾਡੇ ਕੋਲ ਹੁੰਦੀ ਆ ਤੇ ਸਾਡਾ ਲੋਕਡਾਊਨ ਨੂੰ ਅਸੀਂ ਜਦੋਂ ਮਰਜ਼ੀ ਲੋਕਡਾਊਨ ਖੋਲ ਦਈਏ ਜਦੋਂ ਮਰਜ਼ੀ ਲਾ ਦਈਏ ਬਿਲਕੁਲ ਬਸ ਇਦਾਂ ਇਹ ਨੁਸਖਾ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਤੇ ਨਾਲੋਂ ਨਾਲ ਆਪਾਂ ਸੁਖਪ੍ਰੀਤ ਹੋਣਾ ਦੀ ਪੇਂਟਿੰਗਸ ਦੇ ਬਾਰੇ ਵੀ ਗੱਲ ਕਰਾਂਗੇ ਸੁਖਪ੍ਰੀਤ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਇਸ ਪੇਂਟਿੰਗਸ ਦੇ ਬਾਰੇ ਗੱਲ ਕਰਨੀ ਚਾਹੀਦੀ ਆ ਇਹ ਮਹਾਰਾਜਾ ਸ਼ੇਰ ਸਿੰਘ ਹੋਣਾ ਦੀ ਪੇਂਟਿੰਗ ਦੇਖੋ ਬ੍ਰਿਟਿਸ਼ ਟਾਈਮ 'ਚ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਅੰਗਰੇਜ਼ਾਂ ਨੇ ਪੇਂਟਿੰਗਾਂ ਬਣਾਈਆਂ ਅਤੇ ਕਿਉਂਕਿ ਆਇਲ ਪੇਂਟਿੰਗ ਅੰਗਰੇਜ਼ ਲੈ ਕੇ ਆਏ ਇੰਡੀਆ 'ਚ ਬਿਲਕੁਲ ਇਹ ਬੜੀ ਮਸ਼ਹੂਰ ਪੇਂਟਿੰਗ ਆ ਔਗਸਟਿਨ ਸ਼ੋਇਫੇ ਜਿਹੜਾ ਆਸਟਰੋ ਹੰਗੇਰੀਅਨ ਆਰਟਿਸਟ ਇੰਡੀਆ ਆਇਆ ਸੀ ਓਕੇ ਸ਼ੇਰ ਸਿੰਘ ਦਾ ਉਹਨੇ ਪੋਰਟਰੇਟ ਕੀਤਾ ਸੀ ਬੜਾ ਫੇਮਸ ਪੋਰਟਰੇਟ ਆ ਇਸ ਪੋਰਟਰੇਟ ਦੀ ਖਾਸੀਅਤ ਇਹ ਆ ਵੀ ਸ਼ੇਰ ਸਿੰਘ ਤਕੜਾ ਕਿੰਨਾ ਦੇਖੋ ਔਰ ਇਹ ਫ੍ਰੈਂਚ ਬੜੀ ਵਧੀਆ ਬੋਲਦਾ ਸੀ ਜੀ ਉਦੋਂ ਮਹਾਰਾਜਾ ਉਹਨੂੰ ਮੰਨਿਆ ਜਾਂਦਾ ਸੀ ਜਿਹਦੇ ਕੋਲ ਆਹ 3 ਹੀਰੇ ਹੁੰਦੇ ਸੀਗੇ ਬਾਕ ਦੂਜਿਆਂ ਨੂੰ ਤਾਂ ਤਕਰੀਬਨ ਰਾਜੇ ਰੂਜੇ ਬਹੁਤ ਸੀਗੇ ਉਹ ਓਕੇ ਪਠਾਨ ਅਫਗਾਨ ਇਰਾਨੀ ਉਹਨਾਂ ਨੂੰ ਰਾਜਾ ਨਹੀਂ ਸੀ ਮਹਾਰਾਜਾ ਨਹੀਂ ਸੀ ਮੰਨਦੇ ਮਹਾਰਾਜਾ ਸੀ ਜਿਹਦੇ ਰੂਬੀ ਪਾਇਆ ਕੋਹੀਨੂਰ ਪਾਇਆ ਤੇ ਦਰਿਆਏ ਨੂਰ ਪਾਇਆ ਓਕੇ ਤਿੰਨੇ ਪਾਏ ਨੇ ਤਾਂ ਤੁਸੀਂ ਮਹਾਰਾਜਾ ਹੋ ਤਾਂ ਹੀ ਇਹ ਪੂਰੀ ਸੁਨਹਿਰੇ ਦੀ ਦੁਕਾਨ ਪਾਈ ਸਜਾ ਬੈਠਾ ਇਸ ਦੀ ਬਾਰੀਕੀ ਨੂੰ ਦੇਖੋ ਦਰਸ਼ਕੋ ਇਹ ਕੋਹੀਨੂਰ ਹੈ ਇਹ ਰੂਬੀ ਹੈ ਸਭ ਤੋਂ ਵੱਡਾ ਰੂਬੀ ਦੁਨੀਆ ਸਭ ਤੋਂ ਵੱਡਾ ਤੇ ਜਿਹੜਾ ਇਹ ਦਰਿਆਏ ਨੂਰ ਹੈ ਖੱਬੀ ਬਾਂਹ ਦੇ ਉੱਤੇ ਬੰਨਿਆ ਦਰਿਆਏ ਨੂਰ ਹੈ ਇਹ ਇੰਨੇ ਕੁ ਇੰਪੋਰਟੈਂਟ ਨੇ ਕਿ ਇੰਗਲੈਂਡ ਦੀ ਰਾਣੀ ਵੀ ਇਹਨਾਂ ਨੂੰ ਕਹਿੰਦੀ ਆ ਵੀ ਪ੍ਰਾਈਸ ਅਸੀਂ ਕੱਢ ਹੀ ਨਹੀਂ ਸਕੇ ਅੱਜ ਤੱਕ ਇੱਕ ਬਾਦਸ਼ਾਹ ਦੀ ਨਿਸ਼ਾਨੀ ਇਹ ਹੁੰਦੀ ਸੀ ਜਿਹੜੇ ਇਹ ਤਿੰਨੇ ਪਾਏ ਨੇ ਉਹਨੂੰ ਹੀ ਪਠਾਨ ਅਫਗਾਨ ਆਪਣੇ ਇਰਾਨ ਤੱਕ ਦੂਰ ਮਤਲਬ ਉਜ਼ਬੇਕਿਸਤਾਨ ਸਾਰੇ ਕਿਤੇ ਉਹਨੂੰ ਮਹਾਰਾਜਾ ਮੰਨਿਆ ਜਾਂਦਾ ਸੀ ਅਸਲੀ ਵੀ ਹਾਂ ਇਹ ਵਾਕਈ ਇਹੀ ਜਿੱਤਿਆ ਹੋਇਆ ਜਿਹੜਾ ਹੋਰ ਕੋਈ ਜਿੱਤੂਗਾ ਇਹਨੂੰ ਤਿੰਨਾਂ ਨੂੰ ਲੈ ਜੂਗਾ ਦੇਖੋ ਨਾ ਇੰਗਲੈਂਡ ਆ ਕੋਹੀਨੂਰ ਬਿਲਕੁਲ ਇਹ ਬੰਗਲਾਦੇਸ਼ ਪਿਆ ਇਹ ਵੀ ਇੰਗਲੈਂਡ ਆ ਦਰਿਆਏ ਨੂਰ ਬੰਗਲਾਦੇਸ਼ ਇਹ ਕਿਸੇ ਨੇ ਖਰੀਦ ਲਿਆ ਸੀ ਜੀ ਕੋਈ ਉੱਥੋਂ ਦੇ ਬਿਲੀਅਨੇਅਰ ਨੇ ਬਾਕੀ ਦੇਖੋ ਇਹ ਇੱਕ ਡਿਫਰੈਂਟ ਹਿਸਟਰੀ ਡਿਟੇਲ ਹੈ ਕਿੱਥੇ ਕਿੱਦਾਂ ਕਿ ਇਹ ਆਪਸ਼ਨ ਦੀ ਗੇਮ ਹੈ ਇਹਨੂੰ ਇੱਕ ਇਤਿਹਾਸਕਾਰ ਤਾਂ ਇਤਿਹਾਸ ਨੂੰ ਇਸ ਤਰ੍ਹਾਂ ਦੇਖਦਾ ਪਰ ਚਿੱਤਰਕਾਰ ਜਦੋਂ ਦੇਖ ਰਿਹਾ ਉਹ ਕਿਸ ਤਰ੍ਹਾਂ ਦੇਖ ਰਿਹਾ ਕਿ ਉਹ ਇਤਿਹਾਸ ਨੂੰ ਅਣਗੌਲਿਆ ਕਰ ਦਿੰਦਾ ਆ
ਜਾਂ ਮਤਲਬ ਕਿ ਤੁਸੀਂ ਵੀ ਉਸਨੂੰ ਉਸੇ ਤਰ੍ਹਾਂ ਇੱਕ ਇਤਿਹਾਸਕਾਰ ਦੀ ਤਰ੍ਹਾਂ ਵੇਖਦੇ ਹੋ ਜਾਂ ਤੁਹਾਡਾ ਇਤਿਹਾਸ ਵੇਖਣ ਦਾ ਨਜ਼ਰੀਆ ਵੱਖਰਾ ਹੋਏ? ਬਹੁਤ ਲੋਕ ਕਹਿੰਦੇ ਆ ਜੇ ਮਹਾਰਾਜਾ ਰਣਜੀਤ ਸਿੰਘ ਨਾ ਜਾਂਦਾ, ਜੇ ਐਂ ਰਹਿ ਜਾਂਦਾ, ਉਹ ਦੇਖੋ ਬਜ਼ੁਰਗ ਸੀਗਾ, ਹੁਣ ਬਿਮਾਰ ਵੀ ਹੋਇਆ ਉਹ, ਬਿਲਕੁਲ, ਪਰ ਉਸ ਤੋਂ ਵੀ ਤਕੜਾ ਉਹਦਾ ਮੁੰਡਾ ਸੀ ਜੀ। ਸ਼ੇਰ ਸਿੰਘ ਨੇ ਬੜੇ ਆਹੂ ਲਾਏ ਜੀ, ਤੁਸੀਂ ਇਹਦੇ ਬਾਰੇ ਪੜ੍ਹ ਕੇ ਦੇਖੋ। ਠੀਕ ਹੈ, ਬੈਟਰੀਅਲ ਹੋਇਆ ਉਹਦੇ ਆਪਣੇ ਕਜ਼ਨ ਨੇ ਉਹਨੂੰ ਗੋਲੀ ਮਾਰਤੀ ਸੰਧਾ ਵਾਲੀਆ ਨੇ, ਹੈ ਬਿਲਕੁਲ, ਉਹ ਚਲੋ ਪਰਿਵਾਰ ਵਿੱਚ ਬਹੁਤ ਕੁਛ ਹੋ ਜਾਂਦਾ, ਪਰ ਸ਼ੇਰ ਸਿੰਘ ਵੀ ਆਪਣੇ ਆਪ 'ਚ ਨਾ ਇੱਕ ਚੀਜ਼ ਹੈ, ਪਰ ਇਹਦਾ ਓਨਾ ਨਾਂ ਨਹੀਂ ਹੈ, ਮਹਾਰਾਜਾ ਰਣਜੀਤ ਸਿੰਘ ਦੀ ਸ਼ੈਡੋ ਥੱਲੇ ਦੱਬ ਜਾਂਦਾ ਹੈ, ਬਿਲਕੁਲ, ਪਰ ਬਹੁਤ ਕਮਾਲ ਚੀਜ਼ ਸੀ ਇਹਦਾ ਪੋਰਟਰੇਟ ਬਣਾਉਣ ਤੋਂ ਬਾਅਦ ਮੈਨੂੰ ਬੜਾ ਵਧੀਆ ਮਹਿਸੂਸ ਹੋਇਆ। ਮੈਂ ਦੇਖ ਰਿਹਾ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਨੇੜੇ ਤੇੜੇ ਦੀਆਂ ਕਾਫੀ ਚੀਜ਼ਾਂ ਨੂੰ ਪੇਂਟਿੰਗਸ ਕਰ ਰਹੇ ਹੋ, ਇਹਦਾ ਕੋਈ ਖਾਸ ਕਾਰਨ ਜਿਵੇਂ ਇਹ ਵੀ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ? ਕਾਰਨ ਇਹੀ ਆ ਵੀ ਸਾਡੇ ਕੋਲ ਮਾਣ ਕਰਨ ਨੂੰ ਹੈ ਹੀ ਇੱਕ ਦੋ ਚੀਜ਼ਾਂ, ਗੁਰੂ ਸਾਹਿਬ ਦਾ ਟਰੈਵਲ ਹੈ, ਉਹਨਾਂ ਦੇ ਸੋਸ਼ਲ ਵਰਕ ਨੇ, ਉਹ ਤੋਂ ਬਾਅਦ ਜੇ ਰਾਜਿਆਂ 'ਚ ਦੇਖੀਏ ਤਾਂ ਮਹਾਰਾਜਾ ਰਣਜੀਤ ਸਿੰਘ ਹੈ, ਤੇ ਉਹਨਾਂ ਨੇ ਕੰਮ ਵੀ ਵਧੀਆ ਕੀਤੇ ਤਾਂ ਹੀ ਯਾਦ ਕਰੀ ਦਾ, ਬਾਕੀ ਇਹ ਬ੍ਰਿਟਿਸ਼ ਦੇ ਆਉਣ ਨਾਲ ਨਾ ਉਹਨਾਂ ਦਾ ਪੇਂਟਿੰਗ ਫੋਰਮ 'ਚ ਬਹੁਤ ਹੋਏ ਉਹ, ਉਹਨਾਂ ਦੇ ਕੰਮ ਬਹੁਤ ਹੋਇਆ, ਬਿਲਕੁਲ, ਸੋ ਅਸੀਂ ਸਿੱਖਣ ਲਈ ਵੀ ਤੇ ਲੋਕਾਂ ਨੂੰ ਵੇਚਣ ਲਈ ਵੀ ਜੀ, ਤੇ ਕੁਛ ਵਧੀਆ ਪੀਸ ਨੇ ਆਪਣੇ ਨਾਲ ਰਿਲੇਟਡ ਨੇ ਨਾ। ਹੁਣ ਦੇਖੋ 1840 ਦੇ ਨੇੜੇ ਤੇੜੇ ਗੋਲਡਨ ਟੈਂਪਲ ਲਾਹੌਰ ਦਿਖਾਇਆ ਗਿਆ ਇਹਦੇ 'ਚ ਜੀ। 1840 'ਚ ਮਹਾਰਾਜਾ ਰਣਜੀਤ ਸਿੰਘ ਲਾਹੌਰ ਤੋਂ ਅੰਮ੍ਰਿਤਸਰ ਆਇਆ, ਬਹੁਤ ਘੱਟ ਆਉਂਦੇ ਸੀ, ਕਦੇ ਕਦੇ ਆਉਂਦੇ ਸੀ ਖਾਸ ਪ੍ਰੋਗਰਾਮਾਂ ਤੇ, ਬਿਲਕੁਲ, ਰਬਾਬੀ ਮਰਦਾਨਾ ਜੀ ਦੀ ਕੁੱਲ 'ਚੋਂ ਕੀਰਤਨ ਕਰ ਰਹੇ ਨੇ, ਮਹਾਰਾਜਾ ਨੇ ਕੀਰਤਨ ਦਰਬਾਰ ਲੱਗਿਆ ਹੋਇਆ, ਇੱਕ ਵਾਰ ਔਰਫਨ ਥੱਲੇ ਖੇਡ ਰਿਹਾ, ਪਿੱਛੇ ਦਰਬਾਰ ਸਾਹਿਬ 'ਚ ਦੇਖੋ ਥੋੜਾ ਜਿਹਾ ਰਸ਼ ਆਬਾਦੀ ਘੱਟ ਸੀਗੀ, ਮਿਸਲਾਂ ਦੇ ਆਪਣੇ ਆਪਣੀਆਂ ਬਿਲਡਿੰਗਾਂ ਨੇ, ਬਿਲਕੁਲ, ਉਹ ਪਰੇ ਕੋਨੇ ਤੇ ਬਿਲਡਿੰਗ ਹੈ ਕਮਰ ਨੌ ਨਿਹਾਲ ਦੀ, ਉਹਦੀ ਬਰਾਬਦੁਰੀ ਸੀਗੀ ਜਿਹੜੀ ਮਹਾਰਾਜਾ ਨੇ ਉਹਨੂੰ ਬਣਾ ਕੇ ਦਿੱਤੀ ਸੀਗੀ, ਤੂੰ ਇੱਥੇ ਦਲ ਕੀਰਤਨ ਸੁਣ ਜਾਇਆ ਕਰ। ਸੋ 1840 ਦਾ ਗੋਲਡਨ ਟੈਂਪਲ ਦਾ ਵਿਊ ਹੈ, ਵਿੱਚ ਦਰਖਤ ਵੀ ਨੇ, ਦੇਖੋ ਕਿੰਨਾ ਸੋਹਣਾ। ਉਸ ਸਮੇਂ ਮਿਸਲਾਂ ਨੇ ਆਪੋ ਆਪਣੇ ਕਟੜੇ ਬਣਾਏ ਹੋਏ ਸੀ, ਕਟੜੇ ਵਾਰੀਅਰ ਵਾਰਲੋਰਡ ਦੇ ਘਰ ਸੀਗੇ ਲੋਕਾਂ, ਜਿਵੇਂ ਜਿੱਥੇ ਅੱਜ ਕੱਲ੍ਹ ਮਹਾਰਾਜਾ ਰਣਜੀਤ ਸਿੰਘ ਦੀ ਲੇਟੈਸਟ ਵੱਡਾ ਮੋਨੂਮੈਂਟ ਹੈ ਪਾਰਕਿੰਗ ਦੇ ਕੋਲ, ਉਹਦੇ ਨੇੜੇ ਕਟੜਾ ਆਲੂ ਵਾਲੀਆ ਸੀ, ਅਤੇ ਇਸੇ ਤਰ੍ਹਾਂ ਕਟੜਾ ਦਲ ਸਿੰਘ ਵੀ ਹੈ, ਬਾਕੀ ਕਟੜੇ ਵੀ ਹੈ, ਜਲਿਆਂਵਾਲਾ ਬਾਗ ਵੀ ਹਿੰਮਤ ਸਿੰਘ ਬੈਂਸ ਉਹਨਾਂ ਦਾ ਬਾਗ ਸੀ, ਜਲਿਆਂਵਾਲੇ ਸਰਦਾਰਾਂ ਦਾ ਬਾਗ। ਸੋ ਇਹ ਹੁਣ ਅਗਸਤਨ ਸ਼ੋਇਫੇ ਦੀ ਹੋਈ ਹੈ ਜੀ, ਪਰ ਰੈਪਲਿਕਾ ਰੈਪਲਿਕਾ ਬਣਾਇਆ, ਕਾਪੀ ਕੀਤਾ, ਇਹ ਉਹਦਾ ਪ੍ਰਿੰਟ ਹੈ, ਪਰ ਕਾਫੀ ਬਰੀਕੀ ਨਾਲ ਤੁਸੀਂ ਕੰਮ ਕੀਤਾ, ਗਲੀਚਾ ਵੀ ਉਸੇ ਤਰ੍ਹਾਂ ਮਹਿਸੂਸ ਹੋ ਰਿਹਾ। ਜੇ ਜਿੰਨਾ ਗਲੀਚਾ ਬਣਾਉਣ ਵਾਲੇ ਨੂੰ ਕੰਮ ਕਰਨਾ ਪਿਆ ਉਨਾ ਹੀ ਸਾਨੂੰ ਕਰਨਾ ਪੈਂਦਾ, ਜੇ ਗਲੀਚਾ ਗਲੀਚਾ ਨਾ ਲੱਗਿਆ ਫਿਰ ਉਹ ਗਾਹਕ ਨੂੰ, ਦੇਖੋ ਜਿਹੜਾ ਕਸਟਮਰ ਹੈ ਉਹ ਵੀ ਸਿਆਣਾ ਹੈ, ਸਾਰੇ ਬੰਦੇ ਬਰੀਕੀ ਦੇਖਦੇ ਆ ਜੀ, ਤੇ ਜੇ ਉਹਦੇ ਚ ਨਹੀਂ ਡੈਪਥ ਹੈਗੀ ਤਾਂ ਅਗਲਾ ਛੋਟੀ ਜਿਹੀ ਨਿਗਾਹ ਮਾਰੂਗਾ, ਲੱਗੂ ਠੀਕ ਹੈ ਸੋਹਣਾ ਜੀ ਕਰੀ ਚੱਲੋ, ਬਸ ਠੀਕ ਹੈ, ਬਿਲਕੁਲ ਬਿਲਕੁਲ, ਦੇਖੋ ਬਹੁਤ ਬਰੀਕ ਕੰਮ ਦੀ ਹੀ ਕਦਰ ਹੈ ਜੀ, ਬਾਕੀ ਦਰਸ਼ਕਾਂ ਨੇ ਕਰਨਾ ਹੁੰਦਾ ਹੀ ਫੈਸਲਾ। ਇਸ ਚਿੱਤਰਕਾਰੀ ਦੇ ਅੰਦਰ ਵੀ ਬਹੁਤ ਬਾਰੀਕੀ ਨਜ਼ਰ ਆਉਂਦੀ ਆ, ਇਹ ਮੇਰੇ ਯਾਦ ਹੈ ਕਿ ਤੁਸੀਂ, ਮੈਨੂੰ ਲੱਗਦਾ ਕਿ 3-4 ਸਾਲ ਹੋ ਗਏ ਇਹਨੂੰ, 3-4 ਸਾਲ ਪਹਿਲਾਂ ਬਣਾਈ ਸੀ, 2018 ਚ ਬਣਾਈ ਸੀ ਮੈਂ ਇਹ ਏਰੀਅਲ ਵਿਊ ਹੈ, ਇੱਕ ਪੰਛੀ ਨੂੰ ਦਰਬਾਰ ਸਾਹਿਬ ਕਿਵੇਂ ਦਿਖਦਾ, ਬਿਲਕੁਲ, ਵੈਸੇ ਤਾਂ ਲੋਕ ਕਹਿੰਦੇ ਹੈਲੀਕਾਪਟਰ ਵਿਊ ਆ, ਮੈਂ ਕਹਿੰਦਾ ਹੈਲੀਕਾਪਟਰ ਨੂੰ ਵਿੱਚ ਕਿਉਂ ਬਸਾਉਣਾ, ਪੰਛੀ ਠੀਕ ਹੈ ਜੀ, ਠੀਕ ਹੈ ਨਾ। ਸੋ ਜਿਹੜਾ ਬੱਚਾ ਕਦੇ ਵੀ ਦਰਬਾਰ ਸਾਹਿਬ ਨਹੀਂ ਆਇਆ, ਮੈਂ ਆਸਟ੍ਰੇਲੀਆ ਐਗਜੀਬਿਸ਼ਨ ਲਾਈ, ਤੁਹਾਡੇ ਪੇਰੈਂਟਸ ਆਏ, ਮੈਂ ਕਿਹਾ ਦੇਖੋ ਤੁਹਾਡੇ ਬੱਚੇ ਕਦੇ ਗੋਲਡਨ ਟੈਂਪਲ ਨਹੀਂ ਗਏ ਆਸਟ੍ਰੇਲੀਆ ਦੇ ਬੋਰ, ਚਲੋ ਆਓ ਉਹਨਾਂ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਈਏ, ਹੁਣ ਇਹ ਐਡੀ ਪੇਂਟਿੰਗ ਹੈ, ਤੁਸੀਂ ਬੱਚੇ ਨੂੰ ਉੱਥੋਂ ਸਟਾਰਟ ਲਾਓ ਵੀ, ਉਹ ਬੱਚੇ ਉਹ ਉੱਥੇ ਢਾਬੇ 'ਤੇ ਪਰੌਂਠੇ ਖਾ ਕੇ, ਉੱਥੇ ਗੱਡੀ ਪਾਰਕ ਹੁੰਦੀ ਹੈ, ਉਹ ਤੋਂ ਬਾਅਦ ਇੱਥੋਂ ਆਪਾਂ ਐਂਟਰ ਕਰਦੇ ਹਾਂ ਜੀ, ਇੱਧਰੋਂ ਲੈਫਟ ਵੱਲ ਤੁਰਨਾ ਸ਼ੁਰੂ ਕਰਦੇ ਹਾਂ, ਪਹਿਲੀ ਛਬੀਲ ਆਉਂਦੀ ਹੈ, ਫਿਰ ਦੁੱਖ ਭੰਜਣੀ ਮੇਰੀ ਆਉਂਦੀ, ਇਸ਼ਨਾਨ ਕਰਦੇ ਹਾਂ, ਫਿਰ ਆਪਾਂ ਪ੍ਰਸ਼ਾਦਾ ਛਕਣ ਜਾਂਦੇ ਹਾਂ, ਫਿਰ ਕੋਈ ਬਾਗ 'ਚ ਬਹਿ ਜਾਂਦਾ, ਇੱਧਰ ਜੋੜੇ ਜਮ੍ਹਾਂ ਹੁੰਦੇ ਆ, ਠੀਕ ਹੈ ਨਾ, ਇੱਧਰੋਂ ਲੰਘਦੇ ਹੋਏ ਇੱਥੇ ਬਾਬਾ ਦੀਪ ਸਿੰਘ ਜਾਂ ਜਿੱਥੇ ਅਸਥਾਨ ਹੈ, ਬਿਲਕੁਲ, ਐਂ ਘੁੰਮਦੇ ਘੁੰਮਦੇ ਇੱਥੇ ਫਿਰ ਛਬੀਲ ਆ ਗਈ, ਫਿਰ ਇੱਥੇ ਦੇਖ ਕਰਾਉਂਦੇ ਆ ਜੀ, ਦੇਖ ਕਰਾ ਕੇ ਫਿਰ ਅਕਾਲ ਤਖ਼ਤ ਸਾਹਿਬ ਢਾਡੀ ਲੱਗੇ ਆ ਉਹ ਸੁਣਦੇ ਆ ਜੀ, ਫਿਰ ਮੱਥਾ ਟੇਕਣ ਲਈ ਰਸ਼ ਵੱਧਦਾ ਜਾਂਦਾ, ਇੱਥੇ ਅੱਜ ਹੋਰ ਰਸ਼ ਹੋ ਜਾਂਦਾ, ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣਾ ਪੈਂਦਾ ਜੀ ਜੀ ਜੀ, ਉਹ ਤੋਂ ਬਾਅਦ ਵਾਪਸ ਆਉਂਦੇ ਆ ਤੇ ਇੱਥੋਂ ਆਪਾਂ ਨੂੰ ਦੇਗ ਮਿਲਦੀ ਆ, ਤੇ ਕਈ ਲੋਕ ਰਿਲੈਕਸ ਹੋਣ ਲਈ ਇੱਥੇ ਬਹਿ ਜਾਂਦੇ ਆ, ਕੋਈ ਇਸ਼ਨਾਨ ਕਰਦਾ ਹੈ ਨਾ, ਬਿਲਕੁਲ, ਅਕਾਲ ਤਖ਼ਤ ਸਾਹਿਬ ਆ, ਤੇ ਬਾਕੀ ਬਾਹਰ ਦਾ ਸੀਨ ਹੈ ਟੋਟਲ, ਬਾਬਾ ਬੁੱਢਾ ਜੀ ਦਾ ਬੇਰ ਹੈ ਟੋਟਲ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਗੁਰਦੁਆਰਾ ਥੜਾ ਸਾਹਿਬ ਹੈ, ਉਹਨਾਂ ਦਾ 400 ਸਾਲਾ ਪ੍ਰਕਾਸ਼ ਪੁਰਬ ਵੀ ਆਪਾਂ ਮਨਾ ਰਹੇ ਹਾਂ ਇਸ ਸਾਲ, ਅਤੇ ਕਹਿੰਦੇ ਆ ਕਿ ਜਦੋਂ ਅੰਮ੍ਰਿਤਸਰ ਆਏ ਤਾਂ ਉਹਨਾਂ ਨੂੰ ਮਸੰਦਾ ਨੇ ਅੰਦਰ ਨਹੀਂ ਸੀ ਆਉਣ ਦਿੱਤਾ, ਅਤੇ ਉਹ ਫਿਰ ਇੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਗਏ ਸੀ। ਹਾਂਜੀ, ਜੇ ਹੁਣ ਇਹ ਪ੍ਰਕਰਮਾਂ ਦੇ ਅਨੁਸਾਰ ਮੈਂ ਬੋਲਣ ਲੱਗਾ 2 ਘੰਟੇ ਤੇ ਵਿਖਿਆਨ ਕਰ ਸਕਦਾ ਜੀ, ਅਤੇ ਪਰ ਇਹ ਵੀ ਇਹ ਪੇਂਟਿੰਗ ਜਿਹੜਾ ਬੰਦਾ ਇੱਕ ਅੰਗਰੇਜ਼ ਆ ਮੰਨ ਲਓ, ਕਦੇ ਵੀ ਦਰਬਾਰ ਸਾਹਿਬ ਨਹੀਂ ਆਇਆ, ਤੁਸੀਂ ਉਹਨੂੰ ਇਹ ਪੇਂਟਿੰਗ ਦਿਖਾਉਣ ਤੋਂ ਬਾਅਦ, ਐਕਸਪਲੇਨ ਕਰਨ ਤੋਂ ਬਾਅਦ,
ਉਹਦੇ ਇੰਜੈਕਟ ਕਰ ਦਿੰਦੇ ਹਾਂ ਦਿਮਾਗ 'ਚ ਕਿ ਅੱਛਾ ਇਹ ਹਿਸਟਰੀ ਹੈ, ਮੈਨੂੰ ਇੱਥੇ ਜਾਣਾ ਚਾਹੀਦਾ ਜੀ। ਜਾਂ ਇੱਕ ਵਿਅਕਤੀ ਇਹ ਕਹਿ ਦਿੰਦਾ ਕਿ ਮੈਨੂੰ ਇੰਨਾ ਵਧੀਆ ਐਕਸਪਲੇਨ ਹੋ ਗਿਆ ਕਿ ਮੈਨੂੰ ਹੁਣ ਇਕੱਲੇ ਨੂੰ ਵੀ ਦਰਬਾਰ ਸਾਹਿਬ ਜਾ ਕੇ ਦੇਖਣਾ ਔਖਾ ਨਹੀਂ ਹੈ, ਮੈਂ ਆਰਾਮ ਨਾਲ ਸਾਰਾ ਆਪਣੇ ਆਪਣੇ ਤਰੀਕੇ ਨਾਲ ਦੇਖ ਸਕਦਾ, ਹੈ ਨਾ। ਬਿਲਕੁਲ। ਔਰ ਇਹਨੂੰ ਪੇਂਟ ਕਰਦੇ ਹੋਏ ਮੈਨੂੰ ਇੰਨੇ ਆਨੰਦ ਆਇਆ ਵੀ ਜਿਵੇਂ ਮੈਂ ਆਪ ਤੁਰਿਆ ਫਿਰਦਾ ਸੀ ਉੱਥੇ ਸਰੋਵਰ ਦੇ ਵਿੱਚ। ਦੇਖੋ ਛੋਟੇ ਛੋਟੇ ਬੰਦੇ ਇਸ਼ਨਾਨ ਕਰ ਰਹੇ ਨੇ, ਠੀਕ ਹੈ ਨਾ ਜੀ। ਉਹ ਫਿਰ ਇਕੱਲਾ ਇਕੱਲਾ ਬੰਦਾ ਬਣਾਉਣ ਲੱਗੇ, ਇਸ ਤਰ੍ਹਾਂ ਲੱਗਦਾ ਤੁਸੀਂ ਆਪ ਹੀ ਇਸ਼ਨਾਨ ਕਰ ਰਹੇ ਹੋ। ਤੁਹਾਡੇ ਮੁਤਾਬਕ ਚਿੱਤਰਕਾਰ ਤਾਂ ਇੱਕ ਚਿੱਤਰ ਬਣਾ ਹੀ ਦਿੰਦਾ, ਪਰ ਉਹਨੂੰ ਵੇਖਣ ਦੀ ਵੀ ਇੱਕ ਜ਼ੁਬਾਨ ਹੁੰਦੀ ਆ ਜਾਂ ਵੇਖਣ ਦੀ ਵੀ ਇੱਕ ਸਮਝ ਆਉਂਦੀ ਆ? ਮਤਲਬ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ ਕਿ ਇੱਕ ਚਿੱਤਰ ਨੂੰ ਕਿਵੇਂ ਵੇਖਣਾ ਚਾਹੀਦਾ ਆ। ਦੇਖੋ ਸਿੱਖਾਂ ਬਾਰੇ ਕਿਹਾ ਜਾਂਦਾ, ਖਾਸ ਕਰ ਪੰਜਾਬੀਆਂ ਬਾਰੇ ਜੀ, ਵੀ ਇਹ ਕਲਚਰਲ ਨਹੀਂ ਐਗਰੀਕਲਚਰਲ ਹੈ ਜੀ। ਅਤੇ ਸਾਡੇ ਲੋਕਾਂ ਨੂੰ ਇਹ ਪਤਾ ਲਾਉਣ 'ਚ ਦ ਡਿਫਰੈਂਸ ਬਿਟਵੀਨ ਕੈਨਵਸ ਐਂਡ ਪ੍ਰਿੰਟ ਐਂਡ ਪੋਸਟਰ, ਬਿਲਕੁਲ ਇਹੀ ਅਜੇ ਤੱਕ ਸਮਝ ਨਹੀਂ ਆਈ। ਚਲੋ ਕਈ ਕੌਮਾਂ ਕਿਸੇ ਗੱਲ 'ਚ ਅੱਗੇ ਹੁੰਦੀਆਂ, ਕਈ ਸਿੱਖਾਂ 'ਚ ਆਰਟਿਸਟ ਬਹੁਤ ਘੱਟ ਨੇ, ਹੁਣ ਕੁਛ ਵੱਧ ਰਹੇ ਨੇ ਜੀ। ਹੁਣ ਜਦੋਂ ਹਾਊ ਟੂ ਰੀਡ ਦਾ ਪੇਂਟਿੰਗ, ਹਾਊ ਟੂ ਰੀਡ ਦਾ ਬੁੱਕ ਤਾਂ ਹੈਗਾ ਹੀ ਆ, ਬੁੱਕਾਂ ਪੜ੍ਹਦੇ ਆ ਲੋਕ, ਪੇਂਟਿੰਗ ਵੀ ਪੜ੍ਹੀ ਜਾਂਦੀ ਆ। ਉਹਨੂੰ ਪੜ੍ਹਨ ਲਈ ਪੜ੍ਹਾਉਣ ਕਿਵੇਂ ਐਕਸਪਲੇਨ ਕਰਨਾ, ਦੂਜੇ ਦੇ ਦਿਮਾਗ 'ਚ ਇੰਜੈਕਟ ਕਿਵੇਂ ਕਰਨੀ ਆ ਜੀ। ਅਤੇ ਜੇ ਦੇਖਿਆ ਜਾਵੇ ਇੱਕ ਪੇਂਟਿੰਗ ਨੂੰ ਇੱਕ ਬੰਦਾ ਇੱਕ ਮਿੰਟ ਨਿਗਾਹ ਮਾਰਦਾ, ਠੀਕ ਆ ਜੀ, ਇੱਕ ਬੰਦਾ ਉਹਨੂੰ ਘੰਟਾ ਬਹਿ ਸਕਦਾ, ਇੱਕ ਬੰਦਾ 2 ਘੰਟੇ ਬੋਲ ਸਕਦਾ ਉਹਦੇ 'ਤੇ, ਬਿਲਕੁਲ ਹੈ ਨਾ। ਉਹ ਕਿੰਨਾ ਡੂੰਘਾ ਤੁਸੀਂ ਉਤਰਨਾ ਵਾ, ਅਤੇ ਤੂੰ ਦਿਖਾਉਣ ਵਾਲੇ ਨੂੰ ਵੀ, ਦੇਖਣ ਵਾਲੇ ਨੂੰ ਵੀ, ਦੇਖ ਦੋਨਾਂ ਨੂੰ ਰਲਣਾ ਪੈਂਦਾ ਵਾ। ਬਿਲਕੁਲ। ਸੋ ਜਿਵੇਂ ਹੁਣ ਦਰਬਾਰ ਸਾਹਿਬ ਆ, ਆਪਣੇ ਇੰਟਰਵਿਊ ਚੱਲ ਰਹੀ ਆ, ਮੈਂ ਤਾਂ ਉਹਨਾਂ ਕੀ ਬੋਲ ਸਕੂੰ ਜਿੰਨਾ ਤੁਹਾਡਾ ਸਿਸਟਮ ਅਲਾਓ ਕਰੂੰਗਾ, ਹੈ ਨਾ। ਜੀ ਜੀ ਜੀ, ਹੈ ਨਾ। ਪਰ ਫਿਰ ਵੀ ਚਲੋ ਦੇਖੋ, ਮਤਲਬ ਕਹਿਣ ਦਾ ਮਤਲਬ ਤਾਂ ਇਹ ਬਹੁਤ ਖੂਬਸੂਰਤ ਚੀਜ਼ ਕਹਿ ਦਿੱਤੀ ਆ ਤੁਸੀਂ, ਵੀ ਜੋ ਅਸੀਂ ਵੇਖ ਰਹੇ ਹਾਂ ਉਸ ਵੇਖਣ ਤੋਂ ਵੀ ਬਿਯੋਂਡ ਬਹੁਤ ਕੁਝ ਹੁੰਦਾ ਆ, ਬਹੁਤ ਕੁਝ। ਜੋ ਅਸੀਂ ਪੜ੍ਹ ਰਹੇ ਹਾਂ ਉਸ ਪੜ੍ਹਨ ਤੋਂ ਵੀ ਬਿਯੋਂਡ ਬਹੁਤ ਕੁਝ ਹੁੰਦਾ ਆ। ਦੇਖੋ ਆਪਣੇ ਆਪਣੇ ਡੂੰਘਾਈ ਆ, ਗੱਲ ਇਹ ਆ ਕਿ ਅਸੀਂ ਉਸ ਦੇ ਵਿੱਚੋਂ ਕਿੰਨਾ ਕੁ ਅਰਜਿਤ ਕਰ ਰਹੇ ਹਾਂ ਜਾਂ ਕਿੰਨਾ ਕੁ ਅਸੀਂ ਉਸ ਦੇ ਵਿੱਚੋਂ ਸਿੱਖ ਰਹੇ ਹਾਂ। ਇਹ ਨਾ ਆਪਣੀ ਆਪਣੀ ਡੂੰਘਾਈ ਆ, ਬਹੁਤ ਬੰਦਿਆਂ ਨੇ ਬਾਲਟੀਆਂ ਨੇ ਨਹਾਉਣਾ, ਬਿਲਕੁਲ ਠੀਕ ਆ, ਅਤੇ ਕੁਛ ਨੇ ਟੱਬ ਭਰ ਲੈਣਾ, ਸਵਿਮਿੰਗ ਪੂਲ ਵਾਲੇ ਵੀ ਆ, ਅਤੇ ਕਈ ਸਾਡੇ ਵਰਗੇ ਫਿਰ ਲਗਾਤਾਰ ਸਰਹੰਦ ਵਾਲੀ ਨਹਿਰ 'ਤੇ ਚੱਲਾਂਗੇ, ਛਾਲ ਪੁਲ ਤੋਂ ਮਾਰਨੀ, ਕਈ ਪੰਜ ਇਸ਼ਨਾਨੇ ਵਾਲੇ ਵੀ, ਪੰਜ ਇਸ਼ਨਾਨੇ। ਅਤੇ ਕੇਰਲਾ ਦੇ ਸਮੁੰਦਰਾਂ 'ਚ ਵੀ ਅਸੀਂ ਬਹੁਤ ਨਾ, ਉਹ ਦੇਖੋ ਉਹੀ ਡੂੰਘਾਈ ਹੈ ਨਾ ਜੀ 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 ਜੀ, ਆਨੰਦ ਹੈ। ਉਹ ਜਿੰਨਾ ਮਰਜ਼ੀ ਡੂੰਘਾ ਚਲੇ ਜਾਓ, ਆਹ ਸਰੋਵਰ ਹੀ ਆ ਦੇਖ ਲਓ, ਹੈ ਨਾ। ਬਿਲਕੁਲ ਬਿਲਕੁਲ। ਅਤੇ ਕਿਸੇ ਲਈ ਬਸ ਛੋਟੀ ਚੀਜ਼ ਆ, ਕਿਸੇ ਲਈ ਬਹੁਤ ਕੁਛ। ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਮੈਂ ਸੁਖਪ੍ਰੀਤ ਆਰਟਿਸਟ ਦੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਵਾਂਗਾ, ਉਸ ਤੋਂ ਬਾਅਦ ਆਪਾਂ ਦੁਬਾਰਾ ਕੁਝ ਹੋਰ ਖੂਬਸੂਰਤ ਪੇਂਟਿੰਗਸ ਨੇ ਜਿਨ੍ਹਾਂ ਦੇ ਬਾਰੇ ਆਪਾਂ ਗੱਲ ਕਰਾਂਗੇ। ਵੈਸੇ ਸੁਖਪ੍ਰੀਤ ਉਹਨਾਂ ਨੇ ਲਿਖਿਆ ਹੋਇਆ ਨੋ ਫੋਟੋਗ੍ਰਾਫੀ, ਅਤੇ ਪਰ ਉਹ ਅੱਜ ਸਾਨੂੰ ਆਪਣੀ ਖਾਸ ਪੇਂਟਿੰਗਸ ਦਿਖਾ ਰਹੇ ਨੇ, ਅਤੇ ਦੁਬਾਰਾ ਫਿਰ ਮਹਾਰਾਜਾ ਦਲੀਪ ਸਿੰਘ ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ। ਥੋੜ੍ਹਾ ਕੁਇਕ ਬੋਲ ਕਰਨੇ ਆ ਜੀ ਜੀ ਜੀ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਿਆ ਹੋਇਆ। ਇਹ ਮੈਂ ਦੱਸ ਦੇਵਾਂ ਕਿ ਇਹ ਹਜੇ ਕੰਪਲੀਟ ਨਹੀਂ ਹੈ, ਇਹ ਹਜੇ ਬਣਾ ਰਹੇ ਨੇ। ਹਾਂ ਜੀ, ਇਹ ਪਹਿਲਾਂ ਵੀ ਬਣਾਇਆ ਪਰ ਅੱਜ ਕੀ ਫਾਈਨਲ ਆ, ਬਸ ਹੁਣ ਨਹੀਂ ਬਣਾਉਣਾ ਹੁਣ। ਸੋ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ 12 ਤਰੀਕ ਜੀ ਲੱਗਦਾ ਰਹਿੰਦਾ ਸੀ। ਸੋ ਲਾਈਨ ਲੱਗੀ ਹੋਈ ਹੈ ਸ਼ਿਕਾਇਤਾਂ ਲਾਉਣ ਵਾਲਿਆਂ ਦੀ, ਇਨਾਮ ਲੈਣ ਵਾਲਿਆਂ ਦੀ, ਨਵੇਂ ਵਾਰੀਅਰ ਆਏ ਨੇ, ਨਵੀਆਂ ਨੌਕਰੀਆਂ ਲੈਣੀਆਂ ਨੇ, ਹੈ ਨਾ। ਬਿਲਕੁਲ। ਫਰੈਂਚ ਜਨਰਲ ਨੇ, ਇਟਾਲੀਅਨ ਨੇ, ਡੱਚ ਅਮੈਰੀਕਨ, ਉਹਨਾਂ ਦੀ ਜਿਹੜੇ ਮੇਨ ਆਫਿਸਰ ਸੀ ਉਹ ਪਿੱਛੇ ਖੜੇ ਨੇ, ਫਕੀਰ ਫੀਜ਼ੂਦੀਨ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਡਾਰੀ ਵਾਲਾ, ਉਹਨਾਂ ਦਾ ਪਰਸਨਲ ਡਾਕਟਰ ਮਾਰਟਿਨ ਹੌਨਿੰਬਰਗਰ ਹੈ, ਫਰੈਂਚ ਮੂਟੋ ਹੈ, ਠੀਕ ਹੈ ਨਾ ਜੀ। ਅਤੇ ਉਸ ਤੋਂ ਬਾਅਦ ਸੰਧਾ ਵਾਲੀਏ ਸਾਜਿਸ਼ ਕਰ ਰਹੇ ਨੇ, ਦੇਖੋ ਅਜੀਤ ਸਿੰਘ ਸੰਧਾ ਵਾਲੀ ਆ, ਅਤਰ ਸਿੰਘ ਸੰਧਾ ਵਾਲੀ ਆ, ਆਹ ਲਹਿਣਾ ਸਿੰਘ ਸੰਧਾ ਵਾਲੀ ਆ ਜਿਹਨੇ ਪ੍ਰਤਾਪ ਸਿੰਘ ਦਾ ਗੋਲ ਵੱਢਿਆ ਸੀ ਜੀ। ਸੋ ਕੋਈ ਸ਼ੇਖ ਆਇਆ ਸਮਝੌਤਾ ਕਰਨ, ਜੇ ਮੈਂ ਇਹਦੇ 'ਤੇ ਬੋਲਣ ਲੱਗਾ 2 ਘੰਟੇ ਤੁਸੀਂ ਲੱਗ ਜਾਣਾ। ਬਿਲਕੁਲ। ਪਰ ਇਹ ਆ ਵੀ ਇਹ ਕੰਪਲੀਟ ਸਾਡੇ ਕੋਲ ਇਕੱਲੇ ਇਕੱਲੇ ਬੰਦੇ ਦੀ ਰਿਕਾਰਡ, ਉਹਦਾ ਫਾਈਲ, ਉਹਦਾ ਸਿਸਟਮ ਹੈ ਕਿ ਉਹਦੇ ਕਿਉਂ ਇੱਥੇ ਖੜਾ ਹੈ, ਕੀ ਕਰਨ ਆਇਆ ਸੀ, ਕਿਹੜੇ ਕੰਟਰੀ ਤੋਂ, ਕਿੰਨੀ ਤਰੀਕ ਆਇਆ ਜੀ, ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਕੀ ਕੰਮ ਦਿੱਤਾ, ਕੀ ਉਹਦੀ ਤਨਖਾਹ ਸੀ ਜੀ, ਇੱਕ ਪੂਰੀ ਡਿਟੇਲ ਹੈ। ਹੁਣ ਜੇ ਹੁਣ ਪੜ੍ਹਦੇ ਹੀ ਹੈ ਜੀ, ਪੜ੍ਹਦੇ ਬਣਾਉਣ ਲਈ ਸਾਨੂੰ ਵੀ ਉਨੀ ਮਿਹਨਤ ਕਰਨੀ ਪਊਗੀ ਜਿੰਨੀ ਪੜ੍ਹਦੇ ਵਾਲੇ ਨੂੰ ਕਰਨੀ ਪਈ। ਬਿਲਕੁਲ। ਹੁਣ ਅਗਸਤਿਨ ਸ਼ੋਫੇ ਨੇ ਦਰਬਾਰ ਬਣਾਇਆ, ਫਿਰ ਕਿਰਪਾਲ ਸਿੰਘ ਜੀ ਨੇ ਬਣਾਇਆ, ਹੋਰ ਆਰਟਿਸਟਾਂ ਨੇ ਵੀ ਬਣਾਏ, ਉਹ ਸਾਰਿਆਂ ਨੂੰ ਰਲਾ ਰਲੂ ਕੇ ਕਾਕਟੇਲ ਦਰਬਾਰ ਇੱਕ ਬਣਾਉਣਾ ਪੈਂਦਾ। ਬਿਲਕੁਲ। ਹਰ ਆਰਟਿਸਟ ਪਿਛਲੇ 50-60 ਸਾਲ ਪਿੱਛੇ ਨੂੰ ਜਾਂਦਾ, ਦੇਖਦਾ ਪਹਿਲਾਂ ਕੀ ਹੋਇਆ, ਹੈ ਨਾ ਜੀ। ਸੋ ਇਹ ਮੈਂ ਤਾਂ ਮਹਾਰਾਜ ਜੀ ਇਸ ਨੂੰ ਮਿਲਿਆ ਨਹੀਂ, ਸੋ ਸਾਨੂੰ ਪਿਛਲੇ ਆਰਟਿਸਟਾਂ ਦੀ ਹੈਲਪ ਲੈਣੀ ਪੈਂਦੀ ਹੈ, ਰਲਾ ਮਿਲਾ ਕੇ। ਸੋ ਮੇਰਾ ਇਹ ਕਾਕਟੇਲ ਦਰਬਾਰ ਹੈ, ਇਹਦੇ 'ਚ ਬਹੁਤ ਕੁਛ ਹੈ ਜੀ ਬੋਲਣ ਨੂੰ, ਜੇ ਬੋਲਣਾ ਹੋਵੇ।
ਸੋ ਇਹਦੀ ਮੇਰਾ ਵੀਡੀਓ ਵੱਖਰਾ ਹੈ। ਇਸ ਦੇ ਨਾਲ ਹੀ ਮੈਂ ਤੁਹਾਨੂੰ ਮਿਲਾਉਣਾ ਚਾਹੂੰਗਾ ਸੁਖਪ੍ਰੀਤ ਆਰਟਿਸਟ ਦੇ ਧਰਮ ਪਤਨੀ ਕਿਰਨਜੀਤ ਕੌਰ ਵੀ ਸਾਡੇ ਨਾਲ ਨੇ, ਉਹਨਾਂ ਦੇ ਬੱਚੇ ਵੀ ਨਾਲ ਨੇ। ਮੈਂ ਚਾਹਾਂਗਾ ਕਿ ਉਹਨਾਂ ਨਾਲ ਤੁਹਾਨੂੰ ਜ਼ਰੂਰ ਮਿਲਾਵਾਂ। ਸਤਿ ਸ਼੍ਰੀ ਅਕਾਲ ਜੀ। ਇਹ ਕੇਸਰ ਸਿੰਘ ਆ, ਇਹਦੀਆਂ ਪੇਂਟਿੰਗਸ ਦਿਖਾਵਾਂਗੇ ਤੁਹਾਨੂੰ। ਇਹ ਵੀ ਆਪਣੇ ਪਿਓ ਦੀ ਤਰ੍ਹਾਂ ਉਸੇ ਤਰ੍ਹਾਂ ਦਾ ਚਿੱਤਰਕਾਰ ਬਣੂਗਾ। ਅਤੇ ਇਹ ਸੁਖਪ੍ਰੀਤ ਹੁਣਾਂ ਦੀ ਬੇਟੀ ਆ ਮਨਮੀਤ ਕੌਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੀ ਹੈ ਡੈਰੀ ਟੈਕਨੋਲੋਜੀ ਜੀ। ਸੁਖਪ੍ਰੀਤ ਹੁਣੀ ਜਿਸ ਤਰ੍ਹਾਂ ਦੀ ਪੇਂਟਿੰਗ ਸਾਨੂੰ ਸਮਝਾ ਰਹੇ ਨੇ, ਤੁਸੀਂ ਤਾਂ ਰੋਜ਼ ਸਮਝ ਰਹੇ ਹੋਵੋਗੇ ਆਰਟਿਸਟ ਜ਼ਿਆਦਾ ਵਧੀਆ ਨੇ ਕਿ ਹਸਬੈਂਡ ਜ਼ਿਆਦਾ ਵਧੀਆ ਨੇ? ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਘਰ ਦੇ ਵਿੱਚ? ਵਧੀਆ, ਸ਼ਾਂਤ ਹੈ, ਵਧੀਆ। ਮੈਂ ਦੇਖ ਰਿਹਾ ਕਿ ਬਾਹਰ ਕਿੰਨੀ ਤਰ੍ਹਾਂ ਦੀ ਵੇਲ ਲਗਾਈਆਂ ਹੋਈਆਂ, ਉਸ ਤੋਂ ਬਾਅਦ ਫਿਰ ਹਾਥੀ ਦੇ ਗਲ ਵਾਲਾ ਗਹਿਣਾ ਜਿਹੜਾ ਗੁਜਰਾਤ ਤੋਂ ਆਇਆ ਉਹ ਲਗਾਇਆ ਹੋਇਆ, ਅਤੇ ਬਹੁਤ ਸੋਹਣਾ ਮਾਹੌਲ ਹੈ। ਇਸ ਮਾਹੌਲ ਦੇ ਅੰਦਰ ਸੁਖਪ੍ਰੀਤ ਆਰਟਿਸਟ ਪੰਜਾਬ ਦਾ ਆਰਟਿਸਟ ਹੈ, ਮੈਨੂੰ ਕਹਾਂਗਾ ਵੀ ਪੰਜਾਬ ਦਾ ਆਰਟਿਸਟ ਹੈ ਜਿਹੜਾ ਪੰਜਾਬ ਦੀਆਂ ਚੀਜ਼ਾਂ ਨੂੰ ਬਹੁਤ ਬਾਰੀਕੀ ਦੇ ਨਾਲ ਫੜਦਾ ਆ। ਅਤੇ ਸੁਖਪ੍ਰੀਤ, ਇੱਕ ਚੀਜ਼ ਮੈਂ ਜ਼ਰੂਰ ਸਮਝਣਾ ਚਾਹਾਂਗਾ, ਜਿਵੇਂ ਤੁਸੀਂ ਪੂਰੀ ਪੇਂਟਿੰਗ 'ਚ ਸਮਝਾ ਰਹੇ ਸੀ, ਅਤੇ ਜਿਵੇਂ ਰਤਨ ਸਿੰਘ ਭੰਗੂ ਹੋਣਾ ਦਾ ਪੰਥ ਪ੍ਰਕਾਸ਼ ਪੜ੍ਹਨਾ, ਅਤੇ ਤੁਹਾਡੀ ਪੇਂਟਿੰਗਸ ਨੂੰ ਵੀ ਇੱਕ ਤਰ੍ਹਾਂ ਦਾ ਉਸੇ ਤਰ੍ਹਾਂ ਪੜ੍ਹਿਆ ਜਾ ਸਕਦਾ ਹੈ। ਡਾਇਸਪੋਰਾ ਦੇ ਅੰਦਰ, ਪੰਜਾਬੀ ਡਾਇਸਪੋਰਾ ਦੇ ਅੰਦਰ ਤੁਹਾਡੀ ਪੇਂਟਿੰਗਸ ਨੂੰ ਲੈ ਕੇ ਬੜੀ ਖਿੱਚ ਹੈ, ਉਹਦਾ ਕੀ ਕਾਰਨ ਹੈ? ਕੀ ਮਤਲਬ ਕਿ ਉਹ ਆਪਣੇ ਬੱਚਿਆਂ ਨੂੰ ਤੁਹਾਡੀ ਪੇਂਟਿੰਗ ਦੇ ਮਾਰਫਤ ਕੋਈ ਸਿਖਾ ਰਹੇ ਨੇ, ਦੱਸ ਰਹੇ ਨੇ? ਮੇਨ ਕਾਰਨ ਤਾਂ ਇਹੀ ਹੈ ਵੀ ਉਹ ਪੰਜਾਬ ਤੋਂ ਦੂਰ ਬੈਠੇ ਨੇ, ਜਿੰਨਾ ਦੂਰ ਜਾਈ ਜਾਂਦੇ ਨੇ, ਲੰਬਾ ਸਮਾਂ ਗੁਜ਼ਰੀ ਜਾਂਦਾ ਉਹਨਾਂ ਦਾ, ਉਨੀ ਖਿੱਚ ਉਹਨਾਂ ਦੀ ਸਟਰੋਂਗ ਹੋਈ ਜਾਂਦੀ ਹੈ ਜੀ। ਅਤੇ ਜਿਹੜੀ ਚੀਜ਼ ਜਿੱਥੇ ਨਹੀਂ ਹੈ, ਹੁਣ ਕਨੇਡਾ ਅਸੀਂ ਕਿੰਨੀ ਵੀ ਤਰੱਕੀ ਕਰ ਲਈਏ, ਦਰਬਾਰ ਸਾਹਿਬ ਤਾਂ ਇੱਥੇ ਰਹਿਣਾ, ਠੀਕ ਹੈ ਨਾ? ਇਸੇ ਤਰ੍ਹਾਂ ਪੰਜਾਬ ਦੇ ਪਿੰਡ, ਜਿਹੜੇ ਪੰਜਾਬ ਦੇ ਓਰਿਜਨਲ ਪਿੰਡ ਆ, ਉਹ ਤਾਂ ਪੰਜਾਬ 'ਚ ਹੀ ਰਹਿਣਾ ਜੀ। ਉੱਥੇ ਅਸੀਂ ਚਾਹੇ 10,000 acres 'ਚ ਕੁਛ ਬੀਜ ਲਈਏ, ਬਿਲਕੁਲ, ਪਰ ਹਰ ਬੰਦਾ ਆਪਣੇ ਪਿੰਡ ਦੀ ਸਰ੍ਹੋਂ ਦੀ ਖੁਸ਼ਬੂ ਨੂੰ ਰੋਂਦਾ, ਬਿਲਕੁਲ ਠੀਕ ਹੈ। ਉਹਦੀ ਵੀ ਉਹਨਾਂ ਖੇਤਾਂ ਦੀ ਵੀ ਉਨੀ ਕਦਰ ਹੈ, ਪਰ ਜਦੋਂ ਮੈਂ ਪੇਂਟ ਕਰਦਾ ਨਾ ਉਹਨਾਂ ਨੂੰ, ਇੱਕ ਪਿੰਡ ਨੂੰ ਪੇਂਟ ਕਰਕੇ ਲੈ ਕੇ ਜਾਂਦਾ ਜਾਂ ਇੱਕ ਹਿਸਟਰੀ ਨੂੰ, ਤਾਂ ਉਹਨਾਂ ਨੂੰ ਐਂ ਲੱਗਦਾ ਕਿ ਇਹ ਸਾਡਾ ਹੀ ਪਿੰਡ ਚੱਕ ਕੇ ਇਹ ਕੈਨੇਡਾ ਲਿਆਇਆ, ਆਸਟ੍ਰੇਲੀਆ ਲਿਆਇਆ ਸਾਡੇ ਲਈ। ਬਿਲਕੁਲ, ਆਪਣਾ ਸਭ ਦਾ ਪਿੰਡ ਤਾਂ ਸਾਂਝਾ ਹੀ ਹੈ ਨਾ, ਬਿਲਕੁਲ, ਤੁਹਾਡੇ ਪਿੰਡ ਦਾ ਨਾਮ ਹੋਰ ਆ, ਮੇਰੇ ਦਾ ਹੋਰ ਆ, ਪਰ ਸਟੋਰੀ ਤਾਂ ਸੇਮ ਆ ਨਾ ਜੀ ਜੀ ਜੀ। ਸੋ ਕਿਸੇ ਵਿਅਕਤੀ ਨੂੰ ਉਹਦੇ ਵਿਛੜੇ ਹੋਏ ਪਿੰਡ ਨਾਲ, ਉਹਦੇ ਬਾਬਿਆਂ ਦੀ ਧਰਤੀ ਨਾਲ ਮਿਲਾ ਦੇਣਾ, ਚਾਹੇ ਕਵਿਤਾ ਗਾ ਕੇ, ਚਾਹੇ ਗੀਤ ਗਾ ਕੇ, ਚਾਹੇ ਰੰਗਾਂ ਰਾਹੀਂ, ਰੰਗਾਂ ਰਾਹੀਂ ਤਾਂ ਬਿਲਕੁਲ ਹੀ ਸਾਹਮਣੇ ਰੱਖ ਦੇਣਾ ਨਾ, ਤੁਹਾਨੂੰ ਦਿਖਾਉਂਦੇ ਹਾਂ ਸਰੋਂ, ਆ ਦੇਖੋ, ਆਓ ਬਈ, ਬਿਲਕੁਲ। ਹੁਣ ਆਹ ਦੇਖੋ, ਸਰੋਂ ਦਾ ਖੇਤ ਹੈ, ਹੈ ਨਾ ਜੀ, ਪੂਰਾ ਪੈਨੋਰਾਮਾ ਸੀਨ ਹੈ। ਇਹ ਮੰਨ ਲਓ ਜਿਵੇਂ ਹੁਣ ਮੈਂ ਖੇਤ 'ਚ ਕੰਮ ਕਰ ਰਿਹਾ, ਮੇਰੀ ਵਾਈਫ ਨਵਾਂ ਨਵਾਂ ਵਿਆਹ ਹੋਇਆ, ਰੋਟੀ ਲੈ ਕੇ ਆਈ ਹੈ ਮੇਰੇ, ਠੀਕ ਹੈ ਬਾਈ, ਰਸੋਈ 'ਚ ਤਾਂ ਰੋਟੀਆਂ ਆਉਂਦੀਆਂ, ਇੱਦਾਂ ਵੀ ਸੋਚ ਤਾਂ ਸਕਦੇ ਹਾਂ, ਬਿਲਕੁਲ। ਸੋ ਦੁਪੱਟਾ ਤੇ ਪੱਗ ਦਾ ਰੰਗ ਸੇਮ ਹੋ ਗਿਆ, ਹੈਨਾ, ਬਲਦ ਦਾ ਕਾਂ ਆ ਰਿਸ਼ਤਾ, ਇਹ ਗੀਤ ਵੀ ਇੱਥੋਂ ਹੀ ਬਣੇ ਹੋਣਗੇ, ਕੁੜੀਆਂ ਚਿੜੀਆਂ ਜੀ, ਠੀਕ ਹੈ, ਐਡੇ ਐਡੇ ਭਰੇ ਡੋਲੂ ਲੱਸੀ ਦੇ ਭਰੇ ਹੁਣ ਕਿੱਥੇ ਲੱਭਦੇ ਆ। ਸੋ ਗੁਰਦੁਆਰਾ ਸਾਹਿਬ ਹੈ, ਬਾਕੀ ਖੇਤਾਂ 'ਚ ਕੰਮ ਕਰ ਰਹੇ ਨੇ, ਹਾਂ ਦੇਖੋ ਉਹ ਬੰਬੀ ਹੈ, ਬੰਬੀ ਹੈ, ਮੋਰ ਵੀ ਨੇ, ਤੇ ਕੁੱਤੇ ਨੂੰ ਵੀ ਗੰਦੀ ਕੁੱਤਾ ਮਿਕਸ ਹੈ ਨਾ ਪੰਜਾਬ ਦੇ ਰੀਤ ਨਾਲ, ਉਹਨੂੰ ਲੱਗ ਰਿਹਾ ਮੇਰੇ ਲਈ ਵੀ ਕੁਛ ਆਇਆ, ਇੱਥੇ ਮੋਰ ਮੋਰ ਨੇ ਵੀ ਵਾਕ ਕਰ ਰਹੇ ਆ ਉੱਧਰ, ਜਿਵੇਂ ਉਹ ਜੋੜਾ, ਬਿਲਕੁਲ ਸਿਰੀ ਕੰਮ ਲੱਗੇ ਹੋਏ ਨੇ। ਸੋ ਇੱਕ ਕੰਪਲੀਟ ਸੀਨ ਹੈ ਜਿਹਨੂੰ ਅਸੀਂ ਸੁਪਨਿਆਂ 'ਚ ਸੋਚਦੇ ਹਾਂ, ਜਾਂ ਆਪਾਂ 20-25 years ਕੈਨੇਡਾ ਆਸਟ੍ਰੇਲੀਆ ਲਾ ਕੇ ਥੱਕ ਕੇ ਆਪਾਂ ਕਹਿੰਦੇ ਯਾਰ ਉਹੀ ਪਿੰਡ ਉਹੀ ਸਭ ਕੁਛ, ਇੱਥੇ ਮੈਂ ਜਾ ਕੇ ਦੁਬਾਰਾ ਖੇਤੀ ਕਰ ਲਾਂ ਜੀ, ਚਾਹੇ ਚੀਜ਼ਾਂ ਸੰਭਵ ਸੌਖੀਆਂ ਨਹੀਂ, ਇਮੈਜਨਰੀ ਨੇ, ਪਰ ਆਨੰਦ ਤਾਂ ਪ੍ਰਗਟ ਹੁੰਦਾ ਨਾ। ਇਹ ਇਹਨੂੰ ਪਿਆਰੇ ਦਰਸ਼ਕੋ ਕੁਛ ਇਸ ਤਰ੍ਹਾਂ ਵੀ ਸਮਝਿਆ ਜਾ ਸਕਦਾ ਕਿ ਗ੍ਰੀਨ ਰੈਵੋਲਿਊਸ਼ਨ ਤੋਂ ਪਹਿਲਾਂ ਦਾ ਪੰਜਾਬ ਬਹੁਤ ਖੂਬਸੂਰਤ ਸੀ, ਅਤੇ ਉਸ ਤੋਂ ਬਾਅਦ ਉਹ ਪੰਜਾਬ ਸਾਡੇ ਕੋਲ ਰਿਹਾ ਨਹੀਂ, ਅਤੇ ਇੱਕ ਤਰ੍ਹਾਂ ਦਾ ਉਹ ਹੇਰਵਾ ਆ ਜਾਂ ਉਹ ਸੁਪਨਾ ਆ ਜਿਹੜਾ ਦੁਬਾਰਾ ਹਕੀਕਤ ਦੇ ਵਿੱਚ ਬਦਲਣ ਦਾ ਖਿਆਲ ਹੋਣਾ ਚਾਹੀਦਾ। ਹੁਣ ਦੇਖੋ ਆਹ ਪੈਨੋਰਾਮਾ, ਗ੍ਰੀਨ ਓਸ਼ਨ ਮੈਂ ਕਹੂੰਗਾ, ਕੀ ਹੋਇਆ ਇੱਥੇ ਪੋਲਟਰੀ ਫਾਰਮ ਆ ਗਿਆ, ਇੱਥੇ ਕਿਸੇ ਨੇ ਪਲਾਜ਼ਾ ਬਣਾਤਾ ਜੀ, ਇੱਥੇ ਕਿਸੇ ਨੇ ਪੁੱਠੀ ਜਿਹੀ ਕੋਠੀ ਬਣਾ ਕੇ ਉੱਤੇ ਜਹਾਜ਼ ਰੱਖਤਾ ਜੀ, ਸੀਨ ਟੁੱਟ ਗਿਆ। ਪੰਜਾਬ ਦਾ ਜਿਹੜਾ ਹਰਾ ਸਮੁੰਦਰ ਸੀ ਨਾ ਦੂਰ ਤੱਕ 360 ਦਾ ਜਾਂ 180 ਦਾ, ਉਹਨੂੰ ਅਸੀਂ ਕੰਕਰੀਟ ਨਾਲ ਤੋੜਤਾ, ਜਾਂ ਤੁਹਾਨੂੰ ਲੱਗੂਗਾ ਬਈ ਵਿੱਚ ਵਿੱਚ ਮਾਡਰਨ ਟਾਵਰ ਆ ਗਏ, ਤਾਰਾਂ ਆ ਗਈਆਂ। ਇੱਕ ਚੀਜ਼ ਇਹ ਦੇਖਦੇ ਹਾਂ ਆਪਾਂ ਕਿ ਪੰਜਾਬ ਦੀ ਫੋਕਲੋਰ, ਲੋਕ ਧਾਰਾ ਦੇ ਅੰਦਰ ਬੜੀਆਂ ਪਿਆਰੀਆਂ ਚੀਜ਼ਾਂ ਨੇ, ਸਾਡਾ ਮਿੱਟੀ ਨਾਲ ਰਿਸ਼ਤਾ ਆ, ਜਿਵੇਂ ਤੁਹਾਡੇ ਹੀ ਗੁਆਂਢੀ ਰਾਏਕੋਟ ਬਸੀਆਂ ਦੇ ਆਰਟਿਸਟ ਨੇ ਸਿਧਾਰਥ ਆਰਟਿਸਟ, ਉਹ ਦੱਸਦੇ ਹੁੰਦੇ ਸੀ ਕਿ ਪਹਿਲਾਂ ਲੋਕ ਜਦੋਂ ਖੇਤੀ ਕਰਦੇ ਸਨ ਗੋਲ ਗੋਲ ਸਿਆੜ ਕੱਢਣੇ, ਅਤੇ ਬਿਲਕੁਲ ਖੇਤ ਦੇ ਵਿਚਕਾਰ ਮਟੀ ਹੁੰਦੀ ਸੀ,
ਤੂੰ ਇੱਕ ਸ਼ੁਕਰਾਨਾ ਹੁੰਦਾ ਸੀ ਮਿੱਟੀ ਨੂੰ ਕਿ ਅਸੀਂ ਇੱਕ ਬੀਜ ਬੀਜ ਦਿੱਤਾ ਆ ਅਤੇ ਹੁਣ ਜਿੰਨਾ ਚਿੜੀਆਂ ਦੇ ਹਿੱਸੇ ਉਹ ਚੁੱਕ ਕੇ ਲੈ ਜਾਣਗੀਆਂ, ਜਿੰਨਾ ਕੀੜੇ ਪਤੰਗਿਆਂ ਦੇ ਹਿੱਸੇ ਉਹ ਚੁੱਕ ਕੇ ਲੈ, ਜੋ ਬਚੇਗਾ ਉਹ ਦਾਤੇ ਦਾ ਸਾਨੂੰ ਉਹ ਸ਼ੁਕਰਾਨਾ ਆ। ਅਤੇ ਕਿਤੇ ਨਾ ਕਿਤੇ ਹੁਣ ਅਸੀਂ ਕੀੜਿਆਂ ਨੂੰ ਵੀ ਨਹੀਂ ਖਾਣ ਦੇ ਰਹੇ, ਪੰਛੀਆਂ ਨੂੰ ਵੀ ਨਹੀਂ ਖਾਣ ਦੇ ਰਹੇ, ਦਵਾਈਆਂ ਪਾ ਦਿੱਤੀਆਂ ਨੇ, ਸਿਰਫ ਅਸੀਂ ਬਾਕੀਆਂ ਦਾ ਹੱਕ ਹੋ ਕੇ ਸਿਰਫ ਆਪਣਾ ਇਕੱਠਾ ਕਰਨ ਦੀ ਪ੍ਰਵਿਰਤੀ। ਮੈਨੂੰ ਲੱਗਦਾ ਗ੍ਰੀਨ ਰੈਵੋਲਿਊਸ਼ਨ ਨੇ ਜਿੰਨਾ ਸਾਨੂੰ ਅਮੀਰੀ ਬਖਸ਼ੀ ਹੈ, ਪਰ ਇੱਕ ਜ਼ਹਿਨੀਅਤ ਤੌਰ ਦੇ ਉੱਤੇ ਅਸੀਂ ਕੁਛ ਇਸ ਤਰ੍ਹਾਂ ਕੰਗਾਲ ਵੀ ਹੋਏ ਹਾਂ। ਦੇਖੋ ਮੇਰਾ ਜਿਹੜਾ ਫਰਾਂਸ ਦਾ ਦੋਸਤ ਆ ਦਰਸ਼ਨ, ਉਹ ਕਹਿੰਦਾ ਇਟ ਵਾਜ਼ ਏ ਗ੍ਰੀਡ ਰੈਗੂਲੇਸ਼ਨ, ਨੋਟ ਏ ਗ੍ਰੀਨ ਰੈਗੂਲੇਸ਼ਨ। ਓਕੇ। ਅਤੇ ਜਿਹੜਾ ਕਿਸਾਨਾਂ ਨੂੰ ਹਾਲ ਆ ਗੁਰੂ ਨਾਨਕ ਦੇਵ ਜੀ ਨੇ ਫੜਾਇਆ ਸੀ ਜੀ, ਅਤੇ ਜਿਹਨਾਂ ਦਾ ਗੁਰੂ ਆਪ ਖੇਤੀ ਕਰਦਾ ਰਿਹਾ ਹੋਵੇ ਔਰ ਉਹ ਵੀ ਕਹਿੰਦਾ ਹੋਵੇ ਸੱਚੀ ਸੁੱਚੀ ਖੇਤੀ ਭਾਈ ਲਾਲੋ ਵਾਲੇ ਸਿਸਟਮ ਨਾਲ, ਹੈ ਨਾ ਜੀ, ਅਤੇ ਕਿਸਾਨਾਂ ਨੇ ਉੱਦਾਂ ਹੀ ਸਾਰੀ ਖੇਤੀ ਕੀਤੀ ਆ। ਠੀਕ ਹੈ, ਕੰਪਨੀਆਂ ਦਾ ਜਾਂ ਇੱਦਾਂ ਦੀਆਂ ਪਾਲਿਸੀਆਂ ਦਾ ਸ਼ਿਕਾਰ ਹੁੰਦੇ ਉਹ ਆਪਣੇ ਖੇਤਾਂ ਤੋਂ ਟੁੱਟਣ ਲੱਗ ਗਏ। ਬਿਲਕੁਲ, ਕਰਜ਼ੇ ਬੈਂਕਾਂ ਸਿਸਟਮ ਨੇ ਉਹਨਾਂ ਨੂੰ ਨਹੀਂ ਸਮਝ ਆਉਣ ਦਿੱਤੀ, ਉਹ ਭੋਲੇ ਨੇ, ਹੈ ਨਾ। ਪਰ ਸਾਡਾ ਜਿਹੜਾ ਇੱਕ ਸ਼ਾਂਤਮਈ ਸੀਨ ਸੀਗਾ ਪਿੰਡਾਂ ਦਾ ਜੀ, ਉਹ ਟੁੱਟ ਗਿਆ, ਸਾਨੂੰ ਦੁੱਖ ਹੁੰਦਾ, ਹੈ ਨਾ। ਸੋ ਅਸੀਂ ਪੇਂਟਿੰਗ ਫਾਰਮ 'ਤੇ ਦਿਖਾ ਕੇ ਲੋਕਾਂ ਨੂੰ ਇਮੋਸ਼ਨਲ ਕਰ ਦਿੰਦੇ ਹਾਂ। ਜੋ ਸਾਡਾ ਪੰਛੀ ਜਨੌਰਾਂ ਨਾਲ ਰਿਸ਼ਤਾ ਸੀ, ਸਾਡਾ ਜਾਨਵਰਾਂ ਨਾਲ ਰਿਸ਼ਤਾ ਸੀ, ਜਿਸ ਤਰ੍ਹਾਂ ਕਿ ਬੇਸ਼ੱਕ ਇਹ ਗੱਡਾ ਹੱਕਣ ਦੇ ਕੰਮ ਆ ਰਿਹਾ, ਪਰ ਇਹਨੂੰ ਵੀ ਮੈਨੂੰ ਲੱਗਦਾ ਕਿ ਕੋਈ ਵੀ ਕਿਸਾਨ ਪੁੱਤ ਦੇ ਬਰਾਬਰ ਹੀ ਇਹਦਾ ਖਿਆਲ ਰੱਖਦਾ ਸੀ। ਜਿੰਨਾ ਚਿਰ ਬਲਦਾਂ ਦਾ ਰਿਸ਼ਤਾ ਸੀ ਕੋਈ ਕਰਜ਼ਾਈ ਨਹੀਂ ਸੀ, ਬਲਦ ਨੇ ਪੱਠੇ ਖਾਣੇ ਆ, ਠੀਕ ਹੈ, ਡੀਜ਼ਲ ਦਾ ਰੌਲਾ ਨਹੀਂ, ਕੋਈ ਹੋਰ ਨਹੀਂ, ਕੋਈ ਕਿਸ਼ਤ। ਮੇਰੇ ਯਾਦ ਹੈ ਕਿ ਖੇਤੀ ਦੀ ਮਸ਼ੀਨਰੀ ਆਈ ਗਈ, ਕਿਸਾਨ ਫਸਦਾ ਗਿਆ। ਮੇਰੇ ਯਾਦ ਹੈ ਕਿ ਕਿਲ੍ਹਾ ਰਾਜਪੁਰ 'ਚ ਜਦੋਂ ਬਲਦਾਂ ਦੀ ਦੌੜ ਬੰਦ ਕਰਵਾਈ ਮੇਨਕਾ ਗਾਂਧੀ ਨੇ, ਅਤੇ ਤੁਹਾਡਾ ਉਸ ਨੂੰ ਲੈ ਕੇ ਇੱਕ ਵਿਰੋਧ ਸੀ। ਹਾਂਜੀ, ਦੇਖੋ ਵੈਸੇ ਵੀ ਤਾਂ ਬਲਦ ਸੜਕਾਂ 'ਤੇ ਲੋਕਾਂ ਦੇ ਕਾਰਾਂ 'ਚ ਵੱਜਦੇ ਫਿਰਦੇ ਨੇ, ਕੀ ਹਾਲ ਕਿੰਨੇ ਕੁ ਅਸੀਂ ਸੰਭਾਲ ਲਏ, ਅਤੇ ਜੇ ਹੁਣ ਉੱਥੇ ਖੇਤਾਂ 'ਚ ਉੱਥੇ ਗਰਾਊਂਡਾਂ 'ਚ ਭਜਾਉਂਦੇ ਆ ਬਲਦ, ਕੁਛ ਨਹੀਂ, ਵਧੀਆ, ਕੋਈ ਵੱਡੀ ਗੱਲ ਨਹੀਂ ਹੈ। ਇੱਕ ਪਾਸੇ ਤਾਂ ਅਸੀਂ ਪੂਰਾ ਜਰਮਨ ਵਾਲੇ ਰੂਲ ਰੱਖ ਲੈਂਦੇ ਹਾਂ, ਨਿੱਕੀ ਨਿੱਕੀ ਗੱਲ 'ਤੇ ਆਏ ਹਾਂ ਕਲਚਰ ਮਾਰਨ ਲਈ, ਅਤੇ ਹੁਣ ਕਿੰਨੇ ਮੇਰੇ ਕਈ ਦੋਸਤਾਂ ਨੂੰ ਕੁੱਤੇ ਨੇ ਵੱਢਿਆ, ਪਰ ਹੁਣ ਮੈਂ ਤਾਂ ਨਹੀਂ ਕਹਿੰਦਾ ਵੀ ਕੁੱਤੇ ਮਾਰ ਦਿਉ, ਪਰ ਕੋਈ ਤਰੀਕਾ ਹੁੰਦਾ, ਸਿਸਟਮ ਹੁੰਦਾ, ਸਪੋਰਟ ਜੇ ਬਲਦਾਂ ਨਾਲ ਕਿਸਾਨ ਦਾ ਰਿਸ਼ਤਾ ਪੁਰਾਣਾ ਬਣਿਆ ਹੋਇਆ ਉਹਨੂੰ ਬਿਲਕੁਲ ਹੀ ਤੋੜੋ ਨਾ, ਜਿਸ ਰੂਪ 'ਚ ਵੀ ਕਿਸਾਨ ਉਹਨੂੰ ਰੱਖਣਾ ਚਾਹੁੰਦਾ ਉਹਨੂੰ ਬਿਹਤਰ ਪਤਾ ਬਈ, ਅਸੀਂ ਦਫ਼ਤਰਾਂ 'ਚ ਬਹਿ ਕੇ ਉਹਨਾਂ ਦੇ ਫੈਸਲੇ ਕਰਨ ਲੱਗ ਜਾਂਦੇ। ਬਿਲਕੁਲ ਬਿਲਕੁਲ, ਠੀਕ ਹੈ ਨਾ। ਕਿਸਾਨ ਨੂੰ ਕਿਸਾਨੀ ਦਾ ਜਾਂ ਖੇਤੀ ਦਾ ਬਿਹਤਰ ਪਤਾ ਜਾਂ ਬਲਦਾਂ ਦਾ ਉਹਨੂੰ ਬਿਹਤਰ ਪਤਾ, ਜਿੱਦਾਂ ਉਹ ਉਹਨਾਂ ਨਾਲ ਰਿਸ਼ਤਾ ਰੱਖਣਾ ਚਾਹੁੰਦਾ ਉਹਨੂੰ ਰੱਖਣ ਦਿਉ, ਉਹਨੂੰ ਆਜ਼ਾਦੀ ਦਿਉ। ਬਿਲਕੁਲ, ਤੁਹਾਡੀ ਚਿੱਤਰਕਾਰੀ 'ਚ ਮੈਂ ਦੋ ਚੀਜ਼ਾਂ ਮਹਿਸੂਸ ਕਰਦਾ ਹਾਂ ਵੀ ਇੱਕ ਤਾਂ ਤੁਸੀਂ ਸਿੱਖ ਰਾਜ ਦੀ ਅਮੀਰੀ ਨੂੰ ਸੈਲੀਬ੍ਰੇਟ ਕਰਦੇ ਹੋ ਅਤੇ ਤੁਹਾਨੂੰ ਲੱਗਦਾ ਕਿ ਉਹ ਸਾਡਾ ਸ਼ਾਹਕਾਰ ਦੌਰ ਸੀ, ਦੂਸਰਾ ਤੁਸੀਂ ਉਸ ਸੁਪਨੇ ਦਾ ਤਸੱਵਰ ਕਰਦੇ ਹੋ ਜਿਹੜਾ ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਮੁੜ ਇਸ ਤਰ੍ਹਾਂ ਚਿਤਵਿਆ ਜਾ ਸਕਦਾ ਆ। ਬਤੌਰ ਚਿੱਤਰਕਾਰ ਜੋ ਤੁਸੀਂ ਇਹ ਸਾਰੀਆਂ ਚੀਜ਼ਾਂ ਕਰ ਰਹੇ ਹੋ, ਇਸ ਵਕਤ ਨਾਲ ਦੀ ਨਾਲ ਤੁਸੀਂ ਘੁੰਮ ਰਹੇ ਹੋ, ਤੁਸੀਂ ਲਗਭਗ 30 ਦੇਸ਼ਾਂ ਤੋਂ ਵੱਧ 32 ਕੰਟਰੀਆਂ ਘੁੰਮ ਚੁੱਕੇ ਹੋ, ਤੁਸੀਂ ਲਗਾਤਾਰ ਭਾਰਤ ਦੇ ਵਿੱਚ ਵੀ ਘੁੰਮ ਰਹੇ ਹੋ, ਮਤਲਬ ਇਸ ਵਕਤ ਜਿਹੜਾ ਪੰਜਾਬ ਦਾ ਕ੍ਰਾਈਸਿਸ ਹੈ, ਮਤਲਬ ਕਿ ਉਹਨੂੰ ਤੁਸੀਂ ਬੀਇੰਗ ਅ ਚਿੱਤਰਕਾਰ ਕਿਸ ਤਰ੍ਹਾਂ ਮਹਿਸੂਸ ਕੀਤਾ ਅਤੇ ਉਹਦੇ ਕੀ ਹੱਲ ਹੋ ਸਕਦਾ ਆ, ਤੁਹਾਨੂੰ ਲੱਗਦਾ ਕੀ ਉਮੀਦ ਕਰਨੀ ਚਾਹੀਦੀ ਆ, ਅਸੀਂ ਉਸ ਕ੍ਰਾਈਸਿਸ ਜੇ ਹੈ ਆ ਤਾਂ ਉਸ ਤੋਂ ਕਿਵੇਂ ਬਚਿਆ ਜਾ ਸਕਦਾ? ਵੈਲ, ਇੱਕ ਪੋਲੀਟੀਕਲ ਕੁਐਸਚਨ ਆ ਇਹਦੇ ਬਾਰੇ ਹੁਣ। ਨਹੀਂ, ਇਹ ਪੋਲੀਟੀਕਲ ਸਵਾਲ ਤਾਂ ਨਹੀਂ ਹੈ, ਮੈਨੂੰ ਲੱਗਦਾ ਕਿ ਚਿੱਤਰਕਾਰ ਇਸ ਨੂੰ ਪੋਲੀਟੀਕਲ ਸਵਾਲ ਨਹੀਂ ਕਹਿ ਸਕਦਾ, ਮੈਨੂੰ ਲੱਗਦਾ ਕਿ ਬੜਾ ਸਾਡਾ ਇੱਕ ਸੋਸ਼ਲ ਸਵਾਲ ਹੈ। ਹਾਂਜੀ, ਦੇਖੋ ਕਈ ਵਾਰੀ ਕੁਛ ਤਾਂ ਬਿਹਤਰ ਹੋ ਸਕਦਾ, ਠੀਕ ਹੈ, ਇਹ ਤਾਂ ਸੱਚਾਈ ਹੈ ਕਿ ਅਸੀਂ ਪਹਾੜਾਂ ਨੂੰ ਨਹੀਂ ਬਚਾ ਸਕਦੇ, ਲਗਾਤਾਰ ਕੰਕਰੀਟ ਦੇ ਜੰਗਲ ਉਸਰ ਰਹੇ ਨੇ, ਉਹਨਾਂ ਨੂੰ ਅਸੀਂ ਐਂ ਨਹੀਂ ਰੋਕ ਸਕਦੇ, ਇੱਕ ਵੱਡੀ ਪਾਵਰ ਕੰਮ ਕਰ ਰਹੀ ਹੈ, ਪਰ ਕੁਝ ਚੀਜ਼ਾਂ ਜੋ ਬਚਾਈਆਂ ਜਾ ਸਕਦੀਆਂ, ਤੁਹਾਨੂੰ ਕੀ ਲੱਗਦਾ ਕੀ ਬਚਾ ਸਕਦੇ, ਕਿਵੇਂ ਬਚਾ ਸਕਦੇ? ਇੱਕ ਤਾਂ ਕਿਸਾਨਾਂ ਨੂੰ ਬਹੁਤ ਸਿਆਣਪ ਨਾਲ ਖੇਤੀ ਕਰਨੀ ਪਊਗੀ, ਆਪਸੀ ਏਕਤਾ ਨਾਲ ਚੱਲਣਾ ਪਊਗਾ, ਕਰਜ਼ਿਆਂ ਤੋਂ ਬਚਣਾ ਪਊਗਾ, ਅਤੇ ਫਸਲ ਦੀ ਮਾਰਕੀਟਿੰਗ ਧਿਆਨ ਰੱਖਣਾ। ਵੈਸੇ ਕਿਸਾਨਾਂ 'ਚ ਵੀ ਬਹੁਤ ਲੇਜ਼ੀਨੈਸ ਆਈ ਹੋਈ ਆ, ਫੁੰਨੇ ਹੋਏ ਪਏ ਆ, ਸਭ ਬੈਠੇ ਮੋਬਾਈਲ 'ਤੇ ਵੀਡੀਓ ਦੇਖ ਰਹੇ ਨੇ, ਰਿਮੋਟ ਨਾਲ ਸਭ ਕੁਛ ਹੋ ਰਿਹਾ ਜੀ, ਅਤੇ ਸਰਕਾਰਾਂ ਨੂੰ ਵੀ ਬੜਾ ਇਮਾਨਦਾਰ ਹੋਣਾ ਪਊਗਾ। ਤੁਸੀਂ ਮੋਬਾਈਲ ਨਹੀਂ ਰੱਖਦੇ? ਨਹੀਂ, ਮੈਂ ਨਹੀਂ ਰੱਖਦਾ, ਚੰਗਾ ਨਹੀਂ ਰੱਖਦਾ ਜੀ, ਮੈਨੂੰ ਮੋਬਾਈਲ 'ਤੇ ਕੁਛ ਵੀ ਦੇਖਣਾ ਕਰਨਾ, ਸੱਚੀ ਗੱਲ ਆ, ਕੁਛ ਮੇਰਾ ਕੰਮ ਇੱਦਾਂ ਦਾ ਮੈਨੂੰ ਨਹੀਂ ਲੱਗਦਾ ਵੀ ਮੈਂ ਕੰਮ ਕਰ ਰਿਹਾ, ਮੈਨੂੰ ਕੋਈ ਡਿਸਟਰਬ ਕਰਕੇ ਪੁੱਛੇ ਕਿੱਥੇ ਹੋ, ਕੀ ਕਰਨੇ ਹੋ, ਕੀ ਕਰਕੇ ਹਟੇ ਹੋ, ਕਦੋਂ ਮਿਲੋਗੇ, ਕੀ ਕਰੋਗੇ। ਮੈਨੂੰ ਲੱਗਦਾ ਵੀ ਤੁਸੀਂ
ਆ ਜਾ ਤੂਤਾਂ ਵਾਲੇ ਖੂਹ ਤੇ ਗੱਲਾਂ ਕਰੀਏ ਮੂੰਹ ਤੇ ਜਿੱਦਾਂ ਅੱਜ ਆਪਾਂ ਕਰ ਰਹੇ ਬਿਲਕੁਲ ਬਿਲਕੁਲ ਉਹ ਜ਼ਿਆਦਾ ਵਧੀਆ ਹਾਂ ਡਾਕਟਰਾਂ ਨੂੰ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਮੋਬਾਈਲ ਚਾਹੀਦਾ ਬਿਲਕੁਲ ਉਹ ਟੈਕਨੋਲੋਜੀ ਨਾਲ ਮੈਂ ਬਾਹਲਾ ਮੈਨੂੰ ਕੋਈ ਵਿਰੋਧ ਵੀ ਨਹੀਂ ਪਰ ਮੇਰਾ ਆਪਣਾ ਸਿਸਟਮ ਆ ਬਸ ਮਤਲਬ ਕਿ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਕਹਿ ਸਕਦੇ ਆ ਵੀ ਰੂੜੀਵਾਦੀ ਵੀ ਨਹੀਂ ਆਪਾਂ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਅੱਗੇ ਬਣਾਓ ਤੁਸੀਂ ਮੇਰਾ ਰੱਖੋ ਬਿਲਕੁਲ ਮੈਨੂੰ ਠੀਕ ਆ ਮੈਨੂੰ ਖਾਲੀ ਪਾਉਣਾ ਬਸ ਇਹ ਤੁਹਾਡੀ ਮੌਜ ਹੈ ਤੁਹਾਡੀ ਚੋਣ ਮੈਨੂੰ ਮਹਿਸੂਸ ਹੀ ਨਹੀਂ ਹੋਇਆ ਵੀ ਮੈਂ ਬਹਿ ਕੇ ਆਇਆ ਆਇਆ ਕਰੀ ਜਾਵਾਂ ਦੇਖਾਂ ਕਰਾਂ ਨਾ ਮੈਂ ਉਹਦੇ ਨਾਲ ਕਿਸੇ ਦਰਖਤ ਵੱਲ ਦੇਖਣਾ ਪਸੰਦ ਕਰੂੰਗਾ ਸਾਰਾ ਦਿਨ ਬਿਲਕੁਲ ਬਿਲਕੁਲ ਹਨਾ ਕੋਈ ਫੁੱਲ ਬੂਟਾ ਉਹਦੇ ਵੱਲ ਦੇਖ ਲੂੰਗਾ ਵੈਸੇ ਹੀ ਬੈਠ ਜੂੰਗਾ ਮੈਨੂੰ ਆਪਣੇ ਆਪ 'ਚ ਆਨੰਦ ਆ ਕੋਈ ਗੱਲ ਮੈਨੂੰ ਤਾਂ ਅੱਜ ਵੀ ਨਹੀਂ ਲੱਗਦੀ ਕਿ ਮੈਂ ਕੁਛ ਦੇਖਾਂ ਕੀ ਨਵਾਂ ਹੋਇਆ ਕੀ ਖਬਰ ਆਈ ਕੀ ਘਟਨਾ ਹੋ ਗਈ ਨਹੀਂ ਆਪਾਂ ਨੂੰ ਕੋਈ ਕਾਹਲੀ ਨਹੀਂ ਪਿਆਰੇ ਦਰਸ਼ਕੋ ਬਹੁਤ ਪਿਆਰੀਆਂ ਗੱਲਾਂ ਹੋ ਰਹੀਆਂ ਨੇ ਅਤੇ ਆਪਾਂ ਇਸ ਪ੍ਰੋਗਰਾਮ ਨੂੰ ਸਮੇਟਣ ਤੋਂ ਪਹਿਲਾਂ ਮੈਂ ਦੋ ਚੀਜ਼ਾਂ ਦੇ ਨਾਲ ਜ਼ਰੂਰ ਮਿਲਵਾਉਣਾ ਚਾਹੁੰਦਾ ਸੀ ਇੱਕ ਸੁਖਪ੍ਰੀਤ ਹੁਣਾਂ ਨੂੰ ਕੀਨੀਆ ਤੋਂ ਸਾਜ਼ ਮਿਲਿਆ ਸੀ ਉਹ ਸਾਜ਼ ਦਾ ਮੈਨੂੰ ਨਾਮ ਨਹੀਂ ਪਤਾ ਉਹ ਵਜਾ ਕੇ ਦਿਖਾਉਣਗੇ ਤੁਹਾਨੂੰ ਦੂਸਰਾ ਪਹਿਲਾਂ ਮੁੰਡੇ ਦੀ ਪੇਂਟਿੰਗ ਦੂਸਰਾ ਸੁਖਪ੍ਰੀਤ ਹੁਣਾਂ ਦੇ ਬੇਟੇ ਕੇਸਰ ਸਿੰਘ ਵੀ ਬਹੁਤ ਪਿਆਰੀ ਪੇਂਟਿੰਗ ਕਰਦੇ ਆ ਜਿੰਨਾ ਗੈਲਰੀ ਪਿਤਾ ਦੀ ਆ ਉਨੀ ਮੁੰਡੇ ਦੀ ਵੀ ਆ ਅਤੇ ਕੇਸਰ ਸਿੰਘ ਹੁਣਾਂ ਨੇ ਇਹ ਬਹੁਤ ਪਿਆਰੀ ਪੇਂਟਿੰਗਸ ਬਣਾਈਆਂ ਹੋਈਆਂ ਅਤੇ ਇਸ ਬਾਰੇ ਕੇਸਰ ਦੱਸੇਗਾ ਕੇਸਰ ਇਸ ਬਾਰੇ ਦੱਸੋ ਇੱਕ ਨੇਚਰ ਆ ਪਾਂਡਾ ਸਾ ਓਕੇ ਇਹ ਕੇਸਰ ਨੇ ਬਹੁਤ ਖੂਬਸੂਰਤ ਇੱਕ ਨੇਚਰ ਬਣਾਇਆ ਹੋਇਆ ਉਹਦੇ ਵਿੱਚ ਪਾਂਡਾ ਨੇ ਅਤੇ ਪਾਂਡਾ ਆਪਣੀ ਮੌਜ ਦੇ ਵਿੱਚ ਨੇ ਆਨੰਦ 'ਚ ਨੇ ਮੈਨੂੰ ਲੱਗਦਾ ਕਿ ਉਹੀ ਹੈ ਕਿ ਕਿਸੇ ਨਾਲ ਕੋਈ ਵਾਸਤਾ ਨਹੀਂ ਇਹ ਜੀ ਇਹ ਬਹੁਤ ਛੋਟੀ ਏਜ ਤੋਂ ਲੱਗ ਗਿਆ ਮੈਂ ਤਾਂ 14-15 ਸਾਲ ਦਾ ਪੇਂਟਿੰਗ ਕਰਨ ਲੱਗਿਆ ਸੀ ਇਹ ਤਾਂ 3-4 ਸਾਲ ਦਾ ਹੀ ਲੱਗ ਗਿਆ ਸੀਗਾ ਓਕੇ ਤੇ ਇਹਦੀ ਮਾਤਾ ਨਾਲ ਇਹਦਾ ਬੜਾ ਖਾਸਾ ਹੀ ਜ਼ਿਆਦਾ ਜੁੜਾ ਹੋਇਆ ਜੀ ਜੀ ਇਹ ਦੋਨੇ ਜਾਣੇ ਨਾ ਬਸ ਇਹ ਦੇਖੋ ਇਹਨੂੰ ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਨੇਚਰ ਦੀਆਂ ਪੇਂਟਿੰਗਾਂ ਬਣਾ ਵੀ ਤਾਂ ਕਿ ਥੋੜ੍ਹਾ ਨੇਚਰ ਦਾ ਪੇਂਟ ਕਰਨਾ ਥੋੜ੍ਹਾ ਜ਼ਿਆਦਾ ਆਨੰਦਮਈ ਹੁੰਦਾ ਬਿਲਕੁਲ ਸੋ ਇਹਨੇ ਹੁਣ ਦੇਖੋ ਪਾਂਡੇ ਬਣਾਏ ਆ ਇਹ ਥੱਲੋਂ ਫਿਰ ਉਹਨੂੰ ਮੈਂ ਕਿਹਾ ਜਾ ਕੇ ਨਾ ਉਹਦੇ ਬਾਂਸ ਦੇ ਪੱਤੇ ਤੋੜ ਕੇ ਲਿਆ ਪੱਤਾ ਰੱਖ ਕੇ ਉਹਨੂੰ ਦੇਖ ਕਿੰਨਾ ਲੰਬਾ ਕਿਵੇਂ ਆ ਮਾੜੀ ਮੋਟੀ ਮੈਂ ਇਹਨੂੰ ਹੈਲਪ ਕਰਦਾ ਹਾਂ ਦੱਸਣਾ ਵੀ ਪੈਂਦਾ ਬਿਲਕੁਲ ਓਵਰਆਲ ਠੀਕ ਆ ਖਿੱਚੀ ਜਾਂਦਾ ਸੋਹਣਾ ਆ ਦਿਖਾਓ ਜੀ ਇੱਧਰ ਦੀ ਆ ਕੇ ਇਹਨਾਂ ਦਾ ਇੱਕ ਬਹੁਤ ਖੂਬਸੂਰਤ ਬਣਾਇਆ ਹੋਇਆ ਇਹ ਮੌਂਕ ਮੈਂ ਬਣਾਇਆ ਸੀ ਇਹਨੇ ਫਿਰ ਗੋਕੋ ਨਾਲ ਦੀ ਨਾਲ ਕਾਪੀ ਕੀਤਾ ਅਜੇ 6ਵੀਂ ਜੋਇਆ ਵਧੀਆ ਕੰਮ ਕਰੀ ਜਾਂਦਾ ਜੀ ਪੜ੍ਹ ਲਿਖਣ ਦੇ ਨਾਲ ਇਹ ਵੀ ਸਿੱਖ ਲੂਗਾ ਬੜੀ ਮਾੜੀ ਗੱਲ ਨਹੀਂ ਆ ਵਧੀਆ ਵਧੀਆ ਤੇ ਇਹਦੇ ਰਿਸ਼ਤੇ ਬਾਰੇ ਵੀ ਇਹ ਹੋਏਗਾ ਵੀ ਚਿੱਤਰਕਾਰ ਤਾਂ ਠੀਕ ਆ ਕੰਮ ਕੀ ਕਰਦਾ ਕਿਹੜੇ ਰਾਜੇ ਦੀ ਪਰਜਾ ਹੋਊਗੀ ਦੇਖ ਲਾਂਗੇ ਨਹੀਂ ਸਾਡੇ ਵਾਰੀ ਤਾਂ ਕੋਈ ਕੁਐਸਚਨ ਨਹੀਂ ਆਇਆ ਬੜਾ ਉੱਪਰ ਵੈਸੇ ਸਾਡਾ ਨਹੀਂ ਬਹੁਤ ਪਿਆਰਾ ਪਿਆਰੇ ਦਰਸ਼ਕੋ ਸੁਖਪ੍ਰੀਤ ਹੁਣਾਂ ਨਾਲ ਇਸੇ ਕਰਕੇ ਮਿਲਵਾਉਣਾ ਚਾਹੁੰਦਾ ਸੀ ਕਿ ਇੱਕ ਤਾਂ ਚਿੱਤਰਕਾਰ ਦੀ ਦੁਨੀਆ ਬਹੁਤ ਖੂਬਸੂਰਤ ਆ ਦੂਸਰਾ ਚਿੱਤਰਕਾਰ ਕਿਸ ਤਰ੍ਹਾਂ ਪੰਜਾਬ ਨੂੰ ਤਸੱਵਰ ਕਰ ਰਿਹਾ ਆ ਉਹ ਸਾਨੂੰ ਮੈਨੂੰ ਲੱਗਦਾ ਕਿ ਸਮਝਣਾ ਜ਼ਰੂਰੀ ਆ ਕਿਉਂਕਿ ਪੰਜਾਬ ਦਾ ਅੰਦਰ ਜੋ ਪਿਆਰੀਆਂ ਚੀਜ਼ਾਂ ਜੋ ਸੋਹ ਚੀਜ਼ਾਂ ਅਸੀਂ ਬਚਾ ਸਕਦੇ ਹਾਂ ਉਹਨਾਂ ਨੂੰ ਬਚਾਉਣਾ ਚਾਹੀਦਾ ਅਤੇ ਤੀਸਰਾ ਸੁਖਪ੍ਰੀਤ ਹੁਣਾਂ ਦੀ ਜ਼ਿੰਦਗੀ ਮੈਨੂੰ ਲੱਗਦਾ ਕਿ ਇਸ ਦੌੜ ਭੱਜ ਦੀ ਜ਼ਿੰਦਗੀ ਜੋ 9 to 5 ਵਾਲੀ ਜੋਬ ਦੇ ਅੰਦਰ ਕਿਤੇ ਨਾ ਕਿਤੇ ਉਸਦੇ ਅੰਦਰ ਅਸੀਂ ਕਿਸੇ ਸ਼ਖਸੀਅਤ ਤੋਂ ਪ੍ਰੇਰਨਾ ਲੈ ਕੇ ਸ਼ਾਇਦ ਅਸੀਂ ਆਪਣਾ ਰਾਹ ਬਣਾ ਸਕੀਏ ਜਿਵੇਂ ਸੁਖਪ੍ਰੀਤ ਕਹਿੰਦੇ ਸੀ ਕਿ ਮੇਰੇ ਵਰਗਾ ਬਣਨ ਦੀ ਲੋੜ ਨਹੀਂ ਹੈ ਪਰ ਕਿਤੇ ਨਾ ਕਿਤੇ ਜੋ ਚੀਜ਼ਾਂ ਚੰਗੀਆਂ ਹੁੰਦੀਆਂ ਨੇ ਜੋ ਇਸ ਰਟੇ ਰਟਾਏ ਸਿਸਟਮ ਨੂੰ ਚੈਲੇਂਜ ਕਰ ਜਾਣ ਅਤੇ ਇੱਕ ਆਪਣੀ ਤਰ੍ਹਾਂ ਦਾ ਅਖਤਿਆਰ ਕਰ ਲੈਣ ਅਤੇ ਉਹ ਕਰ ਲੈਣਾ ਚਾਹੀਦਾ ਆ ਅਤੇ ਸੁਖਪ੍ਰੀਤ ਹੋਣਾ ਨਾਲ ਜਾਂਦੇ ਜਾਂਦੇ ਆਪਾਂ ਉਹਨਾਂ ਦਾ ਉਹ ਸਾਜ਼ ਜ਼ਰੂਰ ਸੁਣਾਂਗੇ ਹਾਂ ਵਜਾਵਾਂਗੇ ਜੀ ਕੋਈ ਬਹੁਤ ਵਧੀਆ ਸਾਜ਼ ਹੀ ਨਹੀਂ ਮੈਂ ਹੈਗਾ ਉਹ ਮੈਂ ਕੀਨੀਆ ਤੋਂ ਡਿਸੈਂਬੇ ਲਿਆ ਸੀ ਉਹ ਹੈ ਵੀ ਜਦੋਂ ਤੁਸੀਂ ਕਿਸੇ ਵੀ ਟੂਰਿਸਟ ਪਲੇਸ 'ਤੇ ਟਾਈਮ ਤੁਹਾਡੇ ਕੋਲ ਵਿਹਲਾ ਸਨਸੈਟ ਹੋ ਰਿਹਾ ਤਾਂ ਉੱਥੇ ਕੁਛ ਟੂਰਿਸਟ ਰਲ ਕੇ ਵਜਾਉਂਦੇ ਆ ਸਾਜ਼ ਜੀ ਕੋਈ ਫਲੂਟ ਵਜਾਉਂਦਾ ਕੋਈ ਡਰਮ ਵਜਾਉਂਦਾ ਸਨਸੈਟ ਹੋ ਜਾਂਦਾ ਤੁਸੀਂ ਮਿਊਜ਼ਿਕ ਨਾਲ ਉਹਨੂੰ ਆਨੰਦ ਨਾਲ ਦੇਖਦੇ ਹੋ ਬਾਅਦ ਤੁਸੀਂ ਡਿਨਰ ਕਰਨ ਚਲੇ ਜਾਂਦੇ ਹੋ ਜਾਂ ਫਿਰ ਚਸ਼ਮੇ ਦੇ ਕੰਢੇ ਬੈਠੇ ਹੋ ਤੁਹਾਡੇ ਕੋਲ ਕੋਈ ਸਾਜ਼ ਚਾਹੀਦਾ ਵਜਾਈ ਚੱਲੋ ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਜ਼ਿੰਦਗੀ 'ਚ ਇੱਕ ਸਾਜ਼ ਜ਼ਰੂਰ ਸਿੱਖਣਾ ਚਾਹੀਦਾ ਮੈਂ ਫਲੂਟ ਦੀ ਕੋਸ਼ਿਸ਼ ਕੀਤੀ ਸੀ ਮੈਨੂੰ ਟੀਚਰ ਨਹੀਂ ਮਿਲਿਆ ਮੇਰੀ ਰਹਿ ਗਈ ਜੀ ਪਰ ਇਹ ਆ ਵੀ ਚਲੋ ਪੇਂਟਿੰਗ 'ਚ ਬਿਜ਼ੀ ਰਹੇ ਉਹ ਰਹਿ ਗਿਆ ਮਹਿਸੂਸ ਤਾਂ ਹੁੰਦਾ ਹੀ ਆ ਪਰ ਮੈਨੂੰ ਜੇ ਫਲੂਟ ਆਉਂਦੀ ਹੁੰਦੀ ਤਾਂ ਮੈਂ ਆਪਣੇ ਮੈਨੂੰ ਬਹੁਤ ਲੱਕੀ ਸਮਝਦਾ ਸੀ ਜੇਬ 'ਚੋਂ ਬੰਸਰੀ ਕੱਢੀ ਵਜਾ ਲਈ ਠੀਕ ਹੈ ਵੰਜਲੀ ਦਾ ਤਾਂ ਇਹ ਮਸਲਾ ਆ ਕਿ ਸਾਡੀ ਵੰਜਲੀ ਰਾਂਝਾ ਲੈ ਗਿਆ
ਤੇ ਪੰਜਾਬ ਤੋਂ ਪਰਾਂ ਮੰਜਲੀ ਕ੍ਰਿਸ਼ਨ ਜਿਹਾ ਲੈ ਗਏ ਤੇ ਮੇਰਾ ਕੇਰਲਾ 'ਚ ਦੋਸਤ ਹੈ, ਮੈਂ ਉਹਨੂੰ ਨਾਲ ਰੱਖਦਾ ਟਰੈਵਲ 'ਚ, ਜਿੱਥੇ ਕਿ ਅਸੀਂ ਜਾਂਦੇ ਹਾਂ ਉਹ ਵਜਾਉਂਦਾ, ਸ਼ਾਮ ਨੂੰ ਸਨਸੈਟ ਬੀਚ 'ਤੇ ਅਸੀਂ ਕਿਤੇ ਨਾ ਕਿਤੇ ਵਜਾਉਂਦੇ ਹਾਂ ਵਧੀਆ। ਓਕੇ, ਤੋ ਆਹ ਡਰਮ ਸੀਗਾ ਉਹ, ਹਾਂਜੀ, ਜਿਹਨੂੰ ਕਹਿੰਦੇ ਡਜ਼ੈਂਬੇ ਆ ਜੀ, ਇਹ ਮੈਂ ਕੈਨੀਆ ਤੋਂ ਲਿਆਇਆ ਸੀਗਾ। ਕੁਰਸੀ ਤੁਹਾਨੂੰ ਦਿੱਤੀ ਜਾਵੇ। ਓਕੇ, ਇੱਥੇ ਵੱਜਦਾ ਆ ਕੇ ਜੀ। ਬਹੁਤ ਬਹੁਤ ਸ਼ੁਕਰੀਆ। ਸੋ ਸੁਖਪ੍ਰੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਗੱਲਾਂ ਕੀਤੀਆਂ, ਉਹਨਾਂ ਨੂੰ ਡਿਜ਼ੈਂਬੇ ਸੁਣਾਇਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਟਰੈਵਲ ਬਾਰੇ ਆਪਾਂ ਛੋਟੀ ਜਿਹੀ ਗੱਲ ਜ਼ਰੂਰ ਕਰਾਂਗੇ। ਜ਼ਰੂਰ ਬਈ, ਹਰ ਕਲਾਕਾਰ ਨੂੰ ਆਪਣਾ ਦਾਇਰਾ 50 ਕਿਲੋਮੀਟਰ ਨਹੀਂ ਰੱਖਣਾ ਚਾਹੀਦਾ, 500 ਵੀ ਨਹੀਂ ਰੱਖਣਾ ਚਾਹੀਦਾ, ਮੈਂ ਤਾਂ ਕਹਿੰਦਾ 5000 ਵੀ ਨਹੀਂ ਰੱਖਣਾ ਚਾਹੀਦਾ, ਜ਼ਿਆਦਾ ਰੱਖਣਾ ਚਾਹੀਦਾ ਇਸ ਤੋਂ ਵੀ। ਬਿਲਕੁਲ, ਟ੍ਰੇਨਾਂ 'ਚ ਵੀ ਬਹੁਤ ਲੰਬਾ ਸਫ਼ਰ ਹੋ ਸਕਦਾ ਜੇ ਤੁਹਾਡੇ ਕੋਲ ਬਹੁਤੇ ਪੈਸੇ ਨਹੀਂ। ਪੂਰਾ ਇੰਡੀਆ ਦੇਖੋ ਪਹਿਲਾਂ, ਦੂਰ ਦੂਰ ਸਾਊਥ ਦੇ ਮੰਦਰ ਦੇਖੋ ਜਾ ਕੇ, 400 AD ਦੇ ਸ਼੍ਰੀਲੰਕਾ ਜਾਇਆ ਜਾ ਸਕਦਾ, ਸਿੱਕਿਮ ਤੋਂ ਉੱਥੋਂ ਤੋਂ, ਉਹ ਸਾਰਾ ਦੇਖਣ ਤੋਂ ਬਾਅਦ ਨਾ ਤੁਹਾਡਾ ਦਿਮਾਗ ਜਿਹੜੇ ਤਰੀਕੇ ਨਾਲ ਖੁੱਲ੍ਹਦਾ ਵਾ, ਤੁਸੀਂ ਹੋਰ ਕਲਾਕਾਰਾਂ ਨੂੰ, ਹੋਰ ਲੋਕਾਂ ਨੂੰ ਕਿੱਦਾਂ ਜ਼ਿੰਦਗੀ ਜਿਉਂਦੇ ਦੇਖਦੇ ਹੋ, ਫਿਰ ਤੁਹਾਡਾ ਵਿਜ਼ਨ ਹੋਰ ਹੋ ਜਾਂਦਾ ਜੀ। ਇਸੇ ਤਰ੍ਹਾਂ ਹੀ ਫੋਰਨ ਦੇ ਟੂਰ ਨੇ, ਅਤੇ ਤੁਹਾਡਾ ਜਿਹੜਾ ਗਾਹਕੀ ਦਾ ਦੌਰ ਆ ਨਾ, ਲੋਕਾਂ ਨੂੰ ਲੱਭਣਾ, ਚੰਗੇ ਐਡਮਾਇਰਰ ਨੂੰ, ਜਿੱਥੇ ਤੁਸੀਂ ਚੀਜ਼ਾਂ ਵੇਚ ਵੀ ਸਕੋ, ਦੇਖੋ ਵੇਚੋਗੇ ਤਾਂ ਹੋਰ ਪੇਂਟ ਕਰੋਗੇ, ਮਟੀਰੀਅਲ ਬਹੁਤ ਮਹਿੰਗਾ, ਫਿਰ ਕਲਾਕਾਰ ਜੇ ਚੀਜ਼ਾਂ ਵੇਚੂਗਾ ਨਹੀਂ, ਘਰੇ ਇਕੱਠੀਆਂ ਹੋ ਜਾਣਗੀਆਂ। ਅੱਜ ਕੱਲ੍ਹ ਤਾਂ ਵੈਸੇ ਖਰਚੇ ਸਭ ਟੁੱਟੇ ਪਏ ਆ। ਮੇਰੇ ਹਿਸਾਬ ਉਹੀ ਗੱਲ ਪਹਿਲਾਂ ਵੀ ਕੀਤੀ ਸੀ, ਟੂ ਸੈਲ ਇਜ਼ ਆਲਸੋ ਐਨ ਆਰਟ, ਆਪਣੇ ਸਮਾਨ ਨੂੰ ਲੋਕਾਂ ਤੱਕ ਦੂਰ ਦੂਰ ਪਹੁੰਚਾਉਣਾ, ਟਰੈਵਲ ਦੀ ਦੁਨੀਆ ਆਪਣੇ ਆਪ 'ਚ ਇੱਕ ਆਨੰਦ ਹੈ। ਸੋ ਯਾਤਰੂ ਬਾਬਾ ਨਾਨਕ ਵੀ ਸੀਗੇ ਜਿਹਨਾਂ ਤੋਂ ਸ਼ੁਰੂ ਹੁੰਦੀ ਹੈ ਆਪਣੀ ਗੇਮ, ਅਤੇ ਫਿਰ ਬਾਕੀ ਬੰਦਿਆਂ ਨੂੰ ਯਾਤਰਾ ਕਰਨ ਲੱਗੇ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਕਿਉਂ ਰੋਕ ਟੋਕ ਟੱਕੇ ਲਾ ਦਿੰਦੇ ਨੇ। ਇਸੇ ਕਰਕੇ ਮੈਂ ਪਹਾੜਾਂ ਨਾਲ ਜੁੜਿਆ, ਪਿੰਡ ਪਰ ਪਾਰਵਤੀ ਪਾਸ, ਕੁਕਤੀ ਪਾਸ, ਇੰਦਰਹਾਰ ਪਾਸ, ਇਹ ਸਾਰੇ ਅਸੀਂ 16-16 ਹਜ਼ਾਰ, 15-15 ਹਜ਼ਾਰ ਫੁੱਟ ਤਾਂ ਅਸੀਂ ਦੋਸਤਾਂ ਨੇ ਰਲ ਕੇ ਟੈਂਟ ਲਾ ਕੇ ਕ੍ਰੋਸ ਕੀਤੇ। ਮਨੀਕਰਨ ਤੋਂ ਸਪੀਤੀ ਤੱਕ ਤੁਰੇ, ਇੱਧਰੋਂ ਭਰਮੌਰ ਤੋਂ ਲਾਹੌਲ ਤੱਕ ਤੁਰੇ, ਫਿਰ ਭਰਮੌਰ ਤੋਂ ਵਾਪਸ ਇੰਦਰਹਾਰ ਪਾਸ ਪਾਰ ਕਰਕੇ ਤਰੋਂਡੇ ਇੱਧਰ ਮਕਲੌੜਗੰਜ ਆਏ, ਇੱਥੇ ਲੱਦਾਖ ਨੂੰ ਵੀ ਕਈ ਵਾਰੀ ਸੀ ਜਾਈਦਾ ਹਿਚ ਹਾਈਕਿੰਗ ਕਰਕੇ ਤੁਰ ਕੇ। ਮਤਲਬ ਮੈਂ ਤਾਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਟਰੈਵਲ, ਪਰ ਹੁਣ ਕਰੋਨਾ ਨੇ ਜਿਵੇਂ ਰੋਕ ਲਾਤੀ ਆ, ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਜੋ ਪਹਿਲਾਂ ਅਸੀਂ ਕਰ ਲਿਆ, ਇੰਨੇ ਟਰੈਵਲ ਕਰ ਲਿਆ, ਚੰਗਾ ਹੀ ਕੀਤਾ ਕਰ ਲਿਆ ਜੀ, ਹੈ ਨਾ। ਸੋ ਆਰਟ ਨਾਲ ਇਹ ਜੁੜਿਆ ਹੋਇਆ, ਦਿਮਾਗ ਫਰੈਸ਼ ਹੋ ਜਾਂਦਾ ਨਵੇਂ ਲੋਕਾਂ ਨੂੰ ਮਿਲ ਕੇ, ਫਿਰ ਆ ਕੇ ਵੱਧ ਕੰਮ ਕਰਨ ਨੂੰ ਜੀ ਕਰਦਾ। ਬਾਕੀ ਜਿੱਥੇ ਵੀ ਜਾਓ, ਵਰਕਿੰਗ ਹੋਲੀਡੇਜ਼ 'ਤੇ ਰਹੋ, ਆਪਣਾ ਕੰਮ ਨਾਲ ਲੈ ਜਾਓ, ਅੱਜ ਕੱਲ੍ਹ ਐਂ ਹੀ ਆ ਲੱਗਦੇ ਹੱਥ, ਸਾਰਾ ਕੁਛ ਕਰਦੇ ਜਾਓ, ਮਾਸੀ ਨੂੰ ਮਿਲਣ ਆਗਰੇ ਜਾਓ, ਤਾਜ ਮਹਿਲ ਵੀ ਦੇਖ ਜਾਓ। ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਏ, ਕੈਮਰਾਮੈਨ ਦੋਸਤ ਹੋਰ ਸਾਰੇ ਪਰਿਵਾਰ ਨੂੰ ਮਿਲੇ, ਅਤੇ ਬੜਾ ਵਧੀਆ ਆਪਾਂ ਗੱਲਾਂ ਬਾਤਾਂ ਹੋਈਆਂ। ਠੀਕ, ਬਾਕੀ ਦਰਸ਼ਕ ਦੇਖ ਰਹੇ ਆ, ਸਿਆਣੇ ਆ ਸਾਰੇ, ਬਾਕੀ ਗੱਪਾਂ ਹੀ ਹੁੰਦੀਆਂ ਜੀ, ਗੱਲਾਂ ਗੱਲਾਂ ਹੀ ਹੁੰਦੀਆਂ ਨੇ, ਪ੍ਰੈਕਟੀਕਲ ਕੰਮ ਪ੍ਰੈਕਟੀਕਲ ਹੁੰਦਾ। ਠੀਕ ਹੈ ਜੀ, ਜੋ ਜਿੰਨਾ ਕਹਾਉਂਦਾ ਸੀਗਾ ਦਿਖਾ ਤਾ, ਬਣਾ ਤਾ, ਠੀਕ ਹੈ, ਗੁਜ਼ਾਰਾ ਹੋ ਰਿਹਾ ਵਧੀਆ। ਸੋ ਜਾਂਦੇ ਜਾਂਦੇ ਆਪਾਂ ਪਾਣੀ ਪੀ ਕੇ ਜਾਵਾਂਗੇ, ਆਹੋ ਪਾਣੀ ਦਾ ਕ੍ਰਾਈਸਿਸ ਆਉਣ ਵਾਲਾ, ਹੁਣ ਪੁੱਛ ਕੇ ਪੀਣਾ ਪਿਆ ਕਰਨਾ। ਬਿਲਕੁਲ ਬਿਲਕੁਲ, ਹੁਣ ਪਾਣੀਆਂ ਦੇ ਰੋਲੇ ਪੈਣੇ ਆ, ਸਹੀ, ਬਿਲਕੁਲ ਬਿਲਕੁਲ। ਚਲੋ ਦੇਖੀ ਜਾਓ ਜਿਹੜਾ ਹੋਊਗਾ।